अकाल चैनल नू सब्सक्राइब करो, नवी वीडियोस दी नोटिफिकेशन दे लई बेल आइकन नू क्लिक करना ना भूलना। सत श्री अकाल, मैं अमनप्रीत कौर। अकाल चैनल वेख रहे दर्शकों का स्वागत है। असी हाजिर हाँ एक होर प्रोग्राम लैके जिसका नाम है डूंघे दो जख्म, जो कि अपने आते बेगानिया वालों दिते गए ने। यह प्रोग्राम जुड़िया होया है सिख गुरद्वारा साहब के नाल, गुरद्वारा साहब दीआं इमारतां दे नाल। किते तां इमारतां नूं ढाया जा रहा है अते किते उन्हां ते कब्जा करन दी कोशिश कीती जा रही है। पिछले दिन ही सिखां नूं दो वड्डे डूंघे जख्म मिले ने, जिन्हां ने मुड़ तों सिखां दे हिरदिआं नूं वलुंदर के रख दिता है। एक घटना तरन तारण च वापरी है, जिसके जख्म अपने वालों ही दिते गए ने, जबकि दूसरी घटना बेगानिया वालों दिते गए जख्मां दी है, जो कि हरियाणा के कैथल दे विच वापरी है, जिथे एक सिख भी शहीद हो गया। एक पासे तो हले तक सिखां वालों अपने ते होए अत्याचार के लिए इंसाफ की लड़ाई लड़ी जा रही है, भुख हड़तालां अते धरने प्रदर्शन दिते जा रहे ने, तो दूजे पासे अजिहियां घटनावां हले भी वापर रहियां ने। इंसाफ के लिए बरगाड़ी मोर्चा भी लगाया जाता है, शहीद होए सिंघां नूं इंसाफ की मंग की जाती है। उधर हले भी अजिहियां घटनावां वापरनियां चिंता का विशा ने। जब एक पासे गुरद्वारा साहब की इमारत नूं कब्जा करन की कोशिश की जाती है, तो दूजे पासे ढाउण की कोशिश की जाती है अते ढाया जाता है, वह भी अपने ही कौम के कार सेवा वाले वालों इदा किया जा रहा। अजिहे च सिखां दे विच भारी रोस है। पहला गल करते हैं तरन तारण की, जिसनों तरन तारण नगर में श्री गुरु अर्जन देव जी ने बसाया सी। तरन तारण की दर्शनी ड्योड़ी महाराजा रणजीत सिंह वालों 250 साल पहला बनाया गया सी, जिस ड्योड़ी ढाया गया कार सेवा वाले बाबा जगतार सिंह वालों, जिस तों बाद सिख संगतां दे हिरदिआं नूं काफ़ी ठेस पहुंची है अते सिखां दीआं भावनावां नूं वलुंदरिया गया, जिसका हर पासे लगातार विरोध हो रहा है। गुरुद्वारा श्री दरबार साहब तरन तारण की दर्शनी ड्योढ़ी ढाउण तों बाद सिख शरधालुआं दे विच रोस वेखण नूं मिल रहा है अते सिख संगतां वल्लों शांतमई ढंग दे नाल रोस करदिआं होइआं वाहिगुरु गुरमंत्र दा जाप करते रहे अते इसका विरोध किया गया। बाबा जगतार सिंह कार सेवा नाल संबंधित सेवादारा ने सिख राज दी इस निशानी नूं हथौड़िआं दी मारां दे नाल निशाना बनाउणा शुरू कर दिता अते आले दुआले काफ़ी लोग इकट्ठे हो गए। इस तों पहलां लंघे साल 20 सितंबर दे विच कार सेवा वालिआं वल्लों श्रोमणी गुरुद्वारा प्रबंधक कमेटी कोलों मंजूरी लैके इस इतिहासिक विरासत नूं ढाउण दी कोशिश कीती गई सी, पर सिख नौजवानां अते संगतां दे विरोध कारण ओह उस वेले अजिहा नहीं कर सके सन अते हुण रात नूं कार सेवा वालिआं वल्लों दर्शनी ड्योढ़ी नूं मुंह ढाउणा शुरू कर दिता, तां कुझ सिख नौजवानां ने इस कारवाई दा विरोध कीता। इन्हां नौजवानां ने कार सेवा वालिआं दे करिंदिआं नूं बेनती कीती कि इतिहासिक निशानी नूं ना मिटिया जावे, पर सेवादारां ने उन्हां दी इक ना सुनी। कार सेवा दे करिंदिआं दा कहना सी कि ओह सेवा कर रहे ने, जदों नौजवानां ने कहा है कि इतिहासिक निशानियां मिटणियां कोई सेवा नहीं हुंदी, तां कार सेवकां ने जवाब दिता सी इस बारे उन्हां नूं नहीं पता अते ओही काम करनगे जिसदा बाबा जी उन्हां नूं हुक्म करनगे। एक पासे SGPC वल्लों मामले ते सख्त कारवाई कीती गई है, पर इस घटना तों बाद उंगलियां SGPC प्रधान भाई गोविंद सिंह बाल ते चुकियां जा रहियां ने अते उन्हां ते कई तरह के सवाल खड़े हो रहे ने। सानू सुबह ही इस गल का पता लगे है कि राती जो बहुत ही घिनौनी माड़ी तो निंदनयोग हरकत जिहड़ी है ये कार सेवा वाले बाबे जगतार सिंह वालों की गई, रात नू ये सारा इन्होंने ये ढाउण की जिहड़ी काम किया गया, जिवें चोरां हंगाला काम किया गया है, किसी नू इस गल का पता भी नहीं सी कि ना साडे किसे अधिकारी नू पता सी, ना किसे मैंबर साहिबां नू पता सी, किसी के भी नोट्स ये गल नहीं सी। जिस तरह इन्होंने ये बहुत माड़ी हरकत की है, बहुत ही मैं समझदा सतगुरु महाराज इन्होंने बहुत ज़्यादा और जो है इन्हों मिलेगी सज़ा, तो ये करोपी हैगी गुरु महाराज की। तो पिछले दिनों जदों ये कर लगे सी, जो संगत ने सारी का असी विचार सुनिया भी ये पुरानी जी दर्शन ड्योढ़ी है इस तरह ही रखी जाए, और असी अंतर कमेटी के मता पास कर दिता कि इनू रोकया जाए, तो बिल्कुल जी पुरानी रखी जाऊगी, उन्होंने पूरा पेंडिंग करता।
ਤੇ ਪਤਾ ਨਹੀਂ ਕਿਵੇਂ ਇਹਨਾਂ ਨੇ ਜਿਹੜੀ ਇਹ ਹਰਕਤ ਕੀਤੀ ਹੈ ਸਾਡੀ ਬਿਨਾਂ ਜਾਣਕਾਰੀ ਤੋਂ ਸਾਡੀ ਇਜਾਜ਼ਤ ਤੋਂ ਬਿਨਾਂ ਜਿਹੜਾ ਹੈ ਇਹ ਬਹੁਤ ਘਟਾਉਣੀ ਹਰਕਤ ਕੀਤੀ ਗਈ ਹੈ। ਬਿਲਕੁਲ ਅਸੀਂ ਉਹਨਾਂ ਦੇ ਉੱਤੇ ਪੂਰਾ ਐਕਸ਼ਨ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਔਰ ਇੱਥੋਂ ਦਾ ਜਿਹੜਾ ਮੈਨੇਜਰ ਹੈ ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਜਿਹੜੇ ਵੀ ਕੋਈ ਹੋਰ ਅਧਿਕਾਰੀ ਜਿੰਨੇ ਵੀ ਦੋਸ਼ੀ ਪਾਏ ਜਾਣਗੇ ਕੋਈ ਵੱਡੇ ਤੋਂ ਵੱਡਾ ਵੀ ਜਿਹੜਾ ਕੋਈ ਵਿਅਕਤੀ ਹੋਵੇਗਾ ਉਹਨੂੰ ਵੀ ਨਹੀਂ ਬਖਸ਼ਿਆ ਜਾਵੇਗਾ। ਜਿੱਥੇ ਭਾਈ ਗੋਬਿੰਦ ਸਿੰਘ ਲੌਂਗੋਵਾਲ ਵੱਲੋਂ ਇਸ ਮਾਮਲੇ ਤੇ ਸਿਆਸਤ ਨਾ ਕਰਨ ਦੀ ਗੱਲ ਆਖੀ ਜਾ ਰਹੀ ਹੈ ਉੱਥੇ ਹੀ ਉਹਨਾਂ ਦੇ ਵੱਲੋਂ ਖੁਦ ਸਿਆਸਤ ਕੀਤੀ ਜਾ ਰਹੀ ਹੈ। ਐਸਜੀਪੀਸੀ ਪ੍ਰਧਾਨ ਨੂੰ ਜ਼ਿਆਦਾਤਰ ਸੁਖਵੀਰ ਸਿੰਘ ਬਾਦਲ ਨਾਲ ਵੇਖਿਆ ਜਾਂਦਾ ਹੈ, ਪਰ ਉਹ ਆਪ ਕਿਉਂ ਸੁਖਵੀਰ ਬਾਦਲ ਨਾਲ ਨਜ਼ਰ ਆਉਂਦੇ ਨੇ ਜੇਕਰ ਉਹ ਸਿਆਸਤ ਨਾ ਕਰਨ ਦੀ ਗੱਲ ਆਖਦੇ ਨੇ, ਜਦਕਿ ਧਰਮ ਅਤੇ ਸਿਆਸਤ ਦੋਵੇਂ ਹੀ ਅਲੱਗ ਅਲੱਗ ਨੇ। ਇਹ ਉਹੀ ਪ੍ਰਧਾਨ ਹੈ ਜੋ ਕਿ ਬਾਦਲਾਂ ਦੇ ਲਿਫਾਫੇ ਦੇ ਵਿੱਚੋਂ ਨਿਕਲਿਆ ਹੋਇਆ। ਇਸ ਮਾਮਲੇ ਤੇ ਵਿਰੋਧੀਆਂ ਵੱਲੋਂ ਵੀ ਪ੍ਰਧਾਨ ਨੂੰ ਘੇਰਿਆ ਜਾ ਰਿਹਾ ਹੈ ਅਤੇ ਲਗਾਤਾਰ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਇਸ ਘਟਨਾ ਦੀ ਵੀ ਨਿੰਦਾ ਲਗਾਤਾਰ ਕੀਤੀ ਜਾ ਰਹੀ ਹੈ। ਉਧਰ ਦੂਜੇ ਪਾਸੇ ਪੰਜਾਬ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਖਹਿਰਾ ਵੱਲੋਂ ਵੀ ਇਸ ਮਾਮਲੇ 'ਚ ਆਪਣਾ ਪੱਖ ਰੱਖਿਆ ਗਿਆ। ਉਹਨਾਂ ਕਿਹਾ ਕਿ ਬਹੁਤ ਹੀ ਨਿੰਦਣਯੋਗ ਘਟਨਾ ਵਾਪਰੀ ਹੈ। ਸੁਖਪਾਲ ਖਹਿਰਾ ਨੇ ਸੁਖਵੀਰ ਬਾਦਲ ਅਤੇ ਐਸਜੀਪੀਸੀ ਪ੍ਰਧਾਨ ਨੂੰ ਇਸ ਲਈ ਜ਼ਿੰਮੇਵਾਰ ਠਹਿਰਾ ਦਿੱਤਾ। ਉਹਨਾਂ ਕਿਹਾ ਕਿ ਜੋ ਕੁਝ ਵੀ ਹੁੰਦਾ ਬਾਦਲਾਂ ਕਰਕੇ ਹੁੰਦਾ। ਸੁਖਪਾਲ ਖਹਿਰਾ ਨੇ ਸਖਤ ਸ਼ਬਦਾਂ ਦੇ ਵਿੱਚ ਇਸ ਦੀ ਨਿੰਦਾ ਕੀਤੀ ਹੈ। ਉਹਨਾਂ ਕਿਹਾ ਕਿ ਐਸਜੀਪੀਸੀ ਪ੍ਰਧਾਨ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਅਤੇ ਨਾਲ ਹੀ ਭੰਨਤੋੜ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ। ਸੁਖਪਾਲ ਖਹਿਰਾ ਨੇ ਕਿਹਾ ਕਿ ਬਾਦਲਾਂ ਨੂੰ ਜਨਤਕ ਤੌਰ ਤੇ ਮਾਫੀ ਮੰਗਣੀ ਚਾਹੀਦੀ ਹੈ। ਦੋਸਤੋ, ਅੱਜ ਬੜੇ ਅਹਿਮ ਇਸ਼ੂ ਦੇ ਉੱਤੇ ਬੜੇ ਪੱਖ ਦੇ ਮਸਲੇ ਤੇ ਤੁਹਾਡੇ ਨਾਲ ਵਿਚਾਰ ਕਰਨੇ ਸੀ, ਕਿਉਂਕਿ ਮੈਂ ਬਠਿੰਡੇ 'ਚ ਕੈਂਪੇਨ ਕਰ ਰਿਹਾ। ਸਾਡੇ ਬੁਢਲਾਡਾ ਦੇ ਵਿੱਚ ਅੱਜ 10 ਮੀਟਿੰਗਾਂ ਰੱਖੀਆਂ ਸੀਗੀਆਂ, ਤਾਂ ਮੈਂ ਸੋਚਿਆ ਕਿ ਜਿਹੜੇ ਮਨ ਦੇ ਵਿਚਾਰ ਆ ਉਹ ਤੁਹਾਡੇ ਨਾਲ ਸੋਸ਼ਲ ਮੀਡੀਆ 'ਤੇ ਜ਼ਰੂਰ ਸਾਂਝੇ ਕਰਾਂ। ਤੁਸੀਂ ਸਭ ਨੇ ਹੁਣ ਪੜ੍ਹ ਵੀ ਲਿਆ, ਦੇਖ ਵੀ ਲਿਆ ਔਰ ਅੱਛੇ ਤਰੀਕੇ ਨਾਲ ਸੁਣ ਲਿਆ ਕਿ ਜਿਹੜੇ ਸਾਡੇ ਇਤਿਹਾਸਿਕ ਗੁਰਦੁਆਰਾ ਸਾਹਿਬ, ਜਿਹੜੀਆਂ ਕਿ ਹੈਰੀਟੇਜ ਬਿਲਡਿੰਗ ਸੀਗੀਆਂ, ਜਿਹੜੀਆਂ ਸੈਂਕੜੇ ਸਾਲ ਸਦੀਆਂ ਪੁਰਾਣੀਆਂ ਸਾਡੇ ਗੁਰੂ ਸਾਹਿਬਾਨ ਦੀਆਂ ਨਿਸ਼ਾਨੀਆਂ ਸਨ, ਉਹਨਾਂ ਨੂੰ ਇਹਨਾਂ ਨੇ ਖੁਰਦ ਬੁਰਦ ਕਰਨਾ ਸ਼ੁਰੂ ਕਰਤਾ। ਇਹਨਾਂ ਅਖੌਤੀ ਅਕਾਲੀਆਂ ਨੇ SGPC ਜਿਹੜੀ ਕਿ ਅਸਲ ਵਿੱਚ ਦਿੱਲੀ ਕੰਟਰੋਲਡ ਬੋਡੀ ਆ, ਜਿਹੜੀ ਕਿ ਆਪ ਆਜ਼ਾਦ ਨਹੀਂ ਗੀ, ਬਾਦਲਾਂ ਦੇ ਅਧੀਨ ਤਾਂ ਇਹ ਹੀ ਹੈ, ਲੇਕਿਨ ਉਹਨਾਂ ਨੇ ਅਲਟੀਮੇਟਲੀ ਇਸ ਨੂੰ BJP RSS ਦੇ ਅਧੀਨ ਕੀਤਾ ਹੋਇਆ। ਔਰ ਇਹਦਾ ਸਬੂਤ ਇਸ ਜਿਹੜੀ ਇੱਕ ਕੰਟਰੋਲਡ ਬੋਡੀ ਨੇ ਸਬੂਤ ਦਿੱਤਾ ਜਦੋਂ ਸਾਡੇ ਤਰਨ ਤਾਰਨ ਦੇ ਦਰਬਾਰ ਸਾਹਿਬ ਦੀ ਦਰਸ਼ਨੀ ਡਿਊੜੀ, ਜਿਹੜੀ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਟਾਈਮ 'ਤੇ 16ਵੀਂ ਸਦੀ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਔਰ ਤਿੰਨ ਸਦੀਆਂ ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਸੁਪੁੱਤਰ ਕੰਵਰ ਨੌ ਨਿਹਾਲ ਸਿੰਘ ਦੇ ਸਮੇਂ 'ਤੇ ਇਹ ਜਿਹੜੀ ਦਰਸ਼ਨੀ ਡਿਊੜੀ ਸੀ ਖਾਲਸਾ ਰਾਜ ਦੇ ਵਿੱਚ ਇਹ ਬਣਾਈ ਗਈ। ਔਰ ਹੁਣ ਤੁਸੀਂ ਅੰਦਾਜ਼ਾ ਲਾ ਲਓ 250 ਸਾਲ ਤੋਂ ਉੱਤੇ ਪੁਰਾਣੀ ਇਹ ਦਰਸ਼ਨੀ ਡਿਊੜੀ, ਜਿਹੜੀ ਕਿ ਸਾਡੇ ਇਤਿਹਾਸ ਦਾ ਬਹੁਤ ਇੰਪੋਰਟੈਂਟ ਚਿੰਨ੍ਹ ਸੀ, ਉਸ ਨੂੰ SGPC ਨੇ, ਜਿਹੜੇ ਕਾਰ ਸੇਵਾ ਕਰਾਉਂਦੇ ਨੇ ਸੰਤ, ਜਿਹੜੇ ਕਿ ਅਲਟੀਮੇਟਲੀ ਉਹ ਫਿਰ ਇੱਕ ਕਿਸਮ ਦਾ ਵਪਾਰ ਬਣਿਆ ਹੋਇਆ ਵਾ, ਉਹਨਾਂ ਨੇ ਕੱਲ੍ਹ ਰਾਤ ਜਿਹੜੀ ਲੰਘੀ ਆ ਇਸ ਰਾਤ ਵਿੱਚ ਪੁਲਿਸ ਦੀ ਸਹਾਇਤਾ ਦੇ ਨਾਲ ਔਰ ਨਾਲ ਹਥੌੜੇ ਲੈ ਕੇ ਕਿਰਪਾਨਾਂ ਲੈ ਕੇ ਜੋ ਉਹਨਾਂ ਦੇ ਹੱਥ ਵਿੱਚ ਆ ਸਕਦਾ ਸੀ 300 ਆਦਮੀ ਨੇ ਦਰਸ਼ਨੀ ਦਿਉੜੀ ਜਿਹੜੀ ਸੀ ਉਸ ਨੂੰ ਢਾਉਣਾ ਸ਼ੁਰੂ ਕਰ ਦਿੱਤਾ। ਜਿਹੜੇ ਆਲੇ ਦੁਆਲੇ ਜਿਹੜੇ ਰਹਿੰਦੇ ਸੀਗੇ ਅੱਛੇ ਲੋਕ, ਜਿਹੜੇ ਸਿੱਖ ਸੀਗੇ ਸ਼ਰਧਾਲੂ, ਉਹਨਾਂ ਨੇ ਇਸ ਗੱਲ ਦਾ ਆਣ ਕੇ ਬਹੁਤ ਜ਼ਬਰਦਸਤ ਵਿਰੋਧ ਕੀਤਾ, ਪਰ ਉਦੋਂ ਤੱਕ ਕਾਫ਼ੀ ਜ਼ਿਆਦਾ ਨੁਕਸਾਨ ਕੀਤਾ ਹੋ ਚੁੱਕਾ ਸੀਗਾ। ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਪੁਲਿਸ ਵੀ ਨਾਲ ਸੀਗੀ, ਇਹਦਾ ਮਤਲਬ ਕਿ ਪੰਜਾਬ ਸਰਕਾਰ ਇਸ SGPC ਦੇ ਗਲਤ ਫੈਸਲੇ ਦਾ ਜਾਂ ਜਿਹੜੇ ਸੰਤ ਕਾਰ ਸੇਵਾ ਅੰਡਰਟੇਕ ਕਰ ਰਹੇ ਸੀਗੇ ਉਹਨਾਂ ਦੇ ਗਲਤ ਫੈਸਲੇ ਦਾ ਸਮਰਥਨ ਕਰਨ ਵਾਸਤੇ ਪੰਜਾਬ ਪੁਲਿਸ ਦੀ ਪ੍ਰੋਟੈਕਸ਼ਨ ਨਾਲ ਸੀਗੀ ਔਰ ਐਡਾ ਵੱਡਾ ਨੁਕਸਾਨ ਕੀਤਾ ਉਹਨਾਂ ਨੇ, ਕਿਉਂਕਿ ਅੱਜ ਸਾਰੀ ਦੁਨੀਆ ਜਾਣਦੀ ਹੈ ਕਿ ਜਿਹੜੀਆਂ ਪੁਰਾਣੀਆਂ ਸਾਡੀਆਂ ਇਸ ਤਰ੍ਹਾਂ ਦੇ ਇਤਿਹਾਸਿਕ ਬਿਲਡਿੰਗਸ ਨੇ ਜਾਂ ਕੁਛ ਵੀ ਕੋਈ ਸਕ੍ਰਿਪਚਰਸ ਨੇ ਉਹਨਾਂ ਨੂੰ ਤਾਂ ਸੰਭਾਲ ਕੇ ਰੱਖਦੇ ਨੇ ਕੌਮਾਂ ਅਤੇ ਦੇਸ਼ ਅਤੇ ਸਰਕਾਰਾਂ। ਸਾਰੇ ਯੂਰਪ ਦੇ ਵਿੱਚ ਅੱਜ ਵੀ ਹਜ਼ਾਰ ਹਜ਼ਾਰ ਸਾਲ ਪੁਰਾਣੀਆਂ, ਰੋਮ ਦੇ ਵਿੱਚ ਚਲ ਜਾਓ ਤੁਸੀਂ 1200-1300 ਸਾਲ ਪੁਰਾਣੀਆਂ ਬਿਲਡਿੰਗਸ, ਭਾਵਾਂ ਕਿ ਉਹ ਖੰਡਰ ਨੇ, ਉਹਨਾਂ ਨੇ ਉਸੇ ਤਰ੍ਹਾਂ ਹੀ ਉਹਨਾਂ ਨੂੰ ਮੇਨਟੇਨ ਕੀਤਾ, ਕਿਉਂਕਿ ਉਹਦੇ 'ਚ ਉਹਨਾਂ ਦਾ ਵਿਰਸਾ ਬੋਲਦਾ, ਉਹਦੇ 'ਚ ਉਹਨਾਂ ਦਾ ਪਿਛੋਕੜ ਬੋਲਦਾ, ਉਹਨਾਂ ਦਾ ਇਤਿਹਾਸ ਬੋਲਦਾ, ਉਹਨਾਂ ਦਾ ਕਲਚਰ ਬੋਲਦਾ। ਲੇਕਿਨ ਸਾਡੀ ਸੌੜੀ ਸੋਚ ਰੱਖਣ ਵਾਲੇ, ਛੋਟੀ ਸੋਚ ਦੇ ਮਾਲਕ, ਜਿਹੜਾ ਕਿ ਹਰ ਇੱਕ ਚੀਜ਼ ਨੂੰ ਅੱਜ ਪੱਥਰ ਅਤੇ ਮਾਰਬਲ ਦੇ ਨਾਲ ਤੋਲ ਰਹੇ ਨੇ, ਕੰਕਰੀਟ ਦੇ ਨਾਲ ਤੋਲ ਰਹੇ ਨੇ, ਜਿਨ੍ਹਾਂ ਨੂੰ ਜਜ਼ਬਾਤਾਂ ਦੀ ਕੋਈ ਕਦਰ ਨਹੀਂ ਗਈ, ਉਹਨਾਂ ਨੇ ਚੱਕ ਕੇ ਸਾਡੀ ਦਰਸ਼ਨੀ ਜੋੜੀ ਜਿਹੜੀ ਉਹ ਢਾਹਤੀ।
ਫੜ ਕੇ ਢਾਉਣੀ ਸ਼ੁਰੂ ਕਰ ਦਿੱਤੀ। ਇਹ ਤਾਂ ਉਹਨਾਂ ਗੈਰਤਮੰਦ 'ਚ ਚੰਗੇ ਲੋਕਾਂ ਦੀ ਬਦੌਲਤ ਕੰਮ ਰੋਕ ਦਿੱਤਾ ਗਿਆ ਵਾ। ਔਰ ਐਸ ਜੀ ਪੀ ਸੀ ਨੇ ਜਿਹੜਾ ਐਸ ਜੀ ਪੀ ਸੀ ਪ੍ਰੈਜ਼ੀਡੈਂਟ ਆ, ਅਸਲ ਕਸੂਰਵਾਰ ਤਾਂ ਉਹ ਆ ਅਤੇ ਉਹਨੇ ਚੁੱਕ ਕੇ ਜਿਹੜਾ ਦਰਬਾਰ ਸਾਹਿਬ ਦਾ ਮੈਨੇਜਰ ਸੀ ਤਰਨ ਤਾਰਨ ਦਾ, ਪ੍ਰਤਾਪ ਸਿੰਘ ਹੈ ਸ਼ਾਇਦ, ਉਸ ਨੂੰ ਸਸਪੈਂਡ ਕਰ ਦਿੱਤਾ ਔਰ ਇੱਕ ਐਵੇਂ 3 ਮੈਂਬਰੀ ਕਮੇਟੀ ਬਣਾ ਕੇ ਇਨਕੁਆਇਰੀ ਆਰਡਰ ਕਰ ਦਿੱਤੀ ਆ। ਜਦਕਿ ਸੂਤਰਾਂ ਅਨੁਸਾਰ ਇਸ ਮੈਨੇਜਰ ਨੇ ਜਿਹੜੇ ਉੱਥੇ ਸੰਤ ਕਰਾ ਰਹੇ ਸੀ, ਢਾਉਣ ਗਏ ਹੋਏ ਸੀ ਲੋਕ, ਉਹਨਾਂ ਨੇ ਰਾਤ ਟੈਲੀਫੋਨ ਕਰਕੇ ਰੋਕਿਆ ਉਹਨਾਂ ਨੂੰ ਕਿ ਤੁਸੀਂ ਇਹ ਦਰਸ਼ਨੀ ਡਿਊੜੀ ਨਾ ਹਟਾਓ। ਸੋ ਆਈ ਡੋਂਟ ਨੋ ਅੰਦਰਲੀ ਪੋਲੀਟਿਕਸ ਕੀ ਆ, ਪਰ ਮੈਨੂੰ ਲੱਗਦਾ ਵਾ ਕਿ ਉਸ ਮੈਨੇਜਰ ਨੂੰ ਇੱਕ ਬਲੀ ਦਾ ਬੱਕਰਾ ਬਣਾ ਦਿੱਤਾ ਐਸ ਜੀ ਪੀ ਸੀ ਪ੍ਰੈਜ਼ੀਡੈਂਟ ਨੇ। ਔਰ ਅਸਲ ਵਿੱਚ ਜਿਹੜਾ ਓਨਸ ਅਤੇ ਰਿਸਪੋਂਸੀਬਿਲਿਟੀ ਆ ਉਹ ਐਸ ਜੀ ਪੀ ਸੀ ਪ੍ਰੈਜ਼ੀਡੈਂਟ ਦੀ ਆਉਂਦੀ ਆ ਕਿ ਉਹਨਾਂ ਨੇ ਇਸ ਤਰ੍ਹਾਂ ਦੇ ਨਾਲ ਛੇੜਛਾੜ ਕਿਉਂ ਕੀਤੀ ਅਤੇ ਸਾਡੇ ਏਡੇ ਲਾਮਿਸਾਲ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਜੋੜੀ ਨੂੰ ਭੰਨ ਤੋੜ ਕਰਨ ਦਾ ਉਪਰਾਲਾ ਕਿਉਂ ਕੀਤਾ। ਦੋਸਤੋ, ਇਹ ਤੋਂ ਪਹਿਲਾਂ ਵੀ ਹੋ ਚੁੱਕਾ ਵਾ, ਜਦੋਂ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਠੀਕ ਆ, ਮੈਂ ਉਹਦੀ ਮੈਰਿਟ ਡੀਮੈਰਿਟ 'ਚ ਨਹੀਂ ਜਾਂਦਾ, ਅਕਾਲ ਤਖਤ ਸਾਹਿਬ ਦੀ ਬਿਲਡਿੰਗ ਨੂੰ ਢਾਹ ਦਿੱਤਾ ਗਿਆ ਸੀ, ਅਕਾਲ ਤਖਤ ਸਾਹਿਬ ਨੂੰ ਢਾਹ ਦਿੱਤਾ ਗਿਆ ਸੀਗਾ, ਉਹ ਵੀ ਉਸ ਤਰ੍ਹਾਂ ਰੱਖਣਾ ਚਾਹੀਦਾ ਸੀਗਾ, ਉਹਨੂੰ ਛੇੜਨਾ ਨਹੀਂ ਸੀ ਚਾਹੀਦਾ, ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਪਤਾ ਲੱਗਦਾ ਕਿ ਇੱਥੇ ਐਕਚੁਅਲੀ ਹੋਇਆ ਕੀ ਸੀਗਾ। ਪਰ ਉਸ ਵਕਤ ਦੀ ਕਮਜ਼ੋਰ ਅਕਾਲੀ ਲੀਡਰਸ਼ਿਪ ਨੇ, ਬੂਟਾ ਸਿੰਘ ਜਿਹੜੇ ਸੀਗੇ ਉਸ ਵੇਲੇ ਹੋਮ ਮਿਨਿਸਟਰ ਸੀਗੇ, ਉਹਨਾਂ ਦੇ ਪ੍ਰੈਸ਼ਰ ਅਧੀਨ ਆਣ ਕੇ ਅਤੇ ਉਹਦੀ ਕਾਰ ਸੇਵਾ ਦੇ ਨਾਮ ਦੇ ਉੱਤੇ ਸਾਰੀ ਬਿਲਡਿੰਗ ਨੂੰ ਢਾਹ ਕੇ ਅਤੇ ਉੱਥੇ ਨਵਾਂ ਅਕਾਲ ਤਖਤ ਸਾਹਿਬ ਦੀ ਬਿਲਡਿੰਗ ਉਸਾਰ ਦਿੱਤੀ। ਠੀਕ ਆ, ਉਹ ਅੱਜ ਦੇ ਯੁੱਗ ਵਿੱਚ ਮਾਡਰਨ ਹੈ, ਖੂਬਸੂਰਤ ਹੈ, ਉਹਦੇ 'ਚ ਬਹੁਤ ਅੱਛੀ ਬਣ, ਪਰ ਜਿਹੜਾ ਉਹ ਇਤਿਹਾਸ ਸੀਗਾ, ਜੇ ਅਗਰ ਔਰ ਜਿੰਨੇ ਵੀ ਦਰਬਾਰ ਸਾਹਿਬ ਦੇ ਅੰਦਰ ਗੋਲੀਆਂ ਦੇ ਨਿਸ਼ਾਨ ਸੀਗੇ ਜਾਂ ਜੋ ਕੁਛ ਵੀ ਉੱਥੇ ਡੈਮੇਜ ਹੋਇਆ ਸੀਗਾ, ਉਹਨੂੰ ਮਿਟਾਇਆ ਕਿਉਂ ਗਿਆ ਵਾ? ਉਸ ਨੂੰ ਉੱਦਾਂ ਹੀ ਰਹਿਣ ਦੇਣਾ ਚਾਹੀਦਾ ਸੀਗਾ, ਬਿਕੋਜ਼ ਇਟਸ ਪਾਰਟ ਆਫ ਹਿਸਟਰੀ। ਜਿਹੜੀ ਗੱਲ ਹੋ ਗਈ, ਜਿਸ ਕਿਸੇ ਨੇ ਹਮਲਾ ਕਰਤਾ ਹੋ ਗਿਆ, ਜਿਹੜੀ ਕੋਈ ਅਕਾਲ ਤਖਤ ਸਾਹਿਬ ਦਾ ਜਾਂ ਜੋ ਵੀ ਉੱਥੇ ਦਰਬਾਰ ਸਾਹਿਬ ਦੇ ਅੰਦਰ ਨੁਕਸਾਨ ਸੀ, ਉਹ ਤਾਂ ਹੋ ਗਿਆ, ਤਾਂ ਉਸ ਨੂੰ ਉੱਦਾਂ ਹੀ ਰਹਿਣ ਦੇਣਾ ਚਾਹੀਦਾ ਸੀਗਾ। ਉਦੋਂ ਵੀ ਅਕਾਲੀ ਦਲ ਦੀ ਲੀਡਰਸ਼ਿਪ ਨੇ, ਸਿੱਖ ਲੀਡਰਸ਼ਿਪ, ਜਿਹੜੀ ਕਿ ਬਹੁਤ ਕਮਜ਼ੋਰ ਮਨ ਅਤੇ ਇਰਾਦੇ ਦੀ ਆ, ਜਿਹੜੀ ਦਿੱਲੀ ਤੋਂ ਕੰਟਰੋਲ ਹੁੰਦੀ ਆ, ਉਸ ਨੇ ਉਹ ਵੀ ਸਾਡੇ ਜਿਹੜੇ ਚਿੰਨ ਸੀ ਮਿਟਾ ਦਿੱਤੇ ਨੇ। ਜਿੱਥੇ ਕਿ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਤਰਨ ਤਾਰਨ ਦੀ ਪੁਰਾਤਨ ਡਿਓੜੀ ਨੂੰ ਢਾਉਣ ਦਾ ਮਾਮਲਾ ਗਰਮਾਇਆ ਹੋਇਆ ਅਤੇ ਲਗਾਤਾਰ ਸਿੱਖਾਂ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਜਾ ਰਿਹਾ। ਇਹ ਮਾਮਲਾ ਲਗਾਤਾਰ ਹੁਣ ਤੁਲ ਫੜਦਾ ਜਾ ਰਿਹਾ ਅਤੇ ਵਿਰੋਧੀਆਂ ਦੇ ਨਿਸ਼ਾਨੇ ਤੇ ਐਸ ਜੀ ਪੀ ਸੀ ਪ੍ਰਧਾਨ ਅਤੇ ਬਾਦਲ ਪਰਿਵਾਰ ਹੈ। ਉਧਰ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਪਾਰਟੀ ਦੇ ਪੰਜਾਬ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ, ਡਾਕਟਰ ਰਤਨ ਸਿੰਘ ਚਨਾਲਾ ਅਤੇ ਸ਼੍ਰੋਮਣੀ ਅਕਾਲੀ ਦਲ ਮਾਨ ਦੇ ਵੱਲੋਂ ਵੀ ਇਸ ਮੁੱਦੇ ਤੇ ਆਪਣਾ ਪੱਖ ਰੱਖਿਆ ਗਿਆ ਅਤੇ ਇਸ ਮੌਕੇ ਤੇ ਰਣਜੀਤ ਸਿੰਘ ਬ੍ਰਹਮਪੁਰਾ ਨੇ ਬਾਦਲਾਂ ਤੇ ਤਿੱਖਾ ਤੰਜ ਕਸ ਦਿੱਤਾ। ਉਹਨਾਂ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ, ਸੁਖਵੀਰ ਸਿੰਘ ਬਾਦਲ ਅਤੇ ਬਾਬਾ ਜਗਤਾਰ ਸਿੰਘ ਇਹ ਸਭ ਆਪਸ ਦੇ ਵਿੱਚ ਮਿਲੇ ਹੋਏ ਨੇ ਅਤੇ ਜੋ ਕੁਝ ਵੀ ਹੁੰਦਾ ਉਹ ਸੁਖਵੀਰ ਬਾਦਲ ਦੇ ਕਹਿਣੇ ਤੇ ਹੁੰਦਾ। ਆ ਇੱਕ ਮੇਰੇ ਕੋਲ ਚਿੱਠੀ ਆ, ਇਹ ਆ ਮਤਾ, ਇਹ ਮਤਾ ਸ਼੍ਰੋਮਣੀ ਕਮੇਟੀ ਨੇ ਪਾਇਆ। ਇਸ ਮਤੇ ਦੇ ਵਿੱਚ ਇਹ ਲਿਖਿਆ ਕਿ ਇਹ ਜਿਹੜੀ ਦਰਸ਼ਨੀ ਡੇੜੀ ਆ, ਇਹਦੀ ਜਿਹੜੀ ਬਿਲਡਿੰਗ ਆ ਉਹਦੀ ਹਾਲਤ ਖਸਤਾ ਹੋ ਗਈ ਆ। ਇਸ ਬਿਲਡਿੰਗ ਨੂੰ ਪੱਕਿਆਂ ਕਰਨ ਵਾਸਤੇ, ਮਜ਼ਬੂਤ ਕਰਨ ਵਾਸਤੇ ਇਹਦੀ ਜਿਹੜੀ ਰਿਪੇਅਰ ਹੋਣੀ ਚਾਹੀਦੀ ਆ ਅਤੇ ਇਹਦੀ ਜਿਹੜੀ ਕੰਸਟਰਕਸ਼ਨ ਜਿਹੜੀ ਆ ਉਹ ਹੋਣੀ ਚਾਹੀਦੀ ਆ। ਔਰ ਇਹਦੇ 'ਚ ਇਹ ਵੀ ਲਿਖਿਆ ਕਿ ਇਹ ਜਿਹੜੀ ਇਹਦੀ ਸੇਵਾ ਵਾ ਉਹ ਬਾਬਾ ਜਗਤਾਰ ਸਿੰਘ ਨੂੰ ਦਿੱਤੀ ਜਾਂਦੀ ਆ। ਅਤੇ ਜਿਹੜਾ ਕੱਲ੍ਹ ਬਿਆਨਾਂ ਦੇ ਵਿੱਚ ਮੈਨੇਜਰ ਸਾਹਿਬ ਜਿਹੜਾ ਵਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਸੈਕਟਰੀ ਆ, ਉਹਨੇ ਇਹ ਗੱਲ ਕਹੀ ਆ ਅਤੇ ਪ੍ਰਧਾਨ ਨੇ ਕਹੀ ਆ, ਕੋਈ ਮਤਾ ਅਸੀਂ ਨਹੀਂ ਪਾਇਆ, ਉਹ ਝੂਠ ਬੋਲਦੇ ਆ, ਤੁਹਾਡੇ ਸਾਹਮਣੇ ਮਤੇ ਦੀ ਕਾਪੀ ਆ ਆ ਜਿਹਦੇ ਉੱਤੇ ਉਹਨਾਂ ਦੇ ਦਸਖਤ ਆ, ਸ਼੍ਰੋਮਣੀ ਕਮੇਟੀ ਦੀ ਕਾਰਵਾਈ ਆ, ਇਹਦੇ 'ਤੇ ਨੰਬਰ ਲੱਗਾ ਹੈ ਅਤੇ ਸਭ ਕੁਛ ਲੱਗਾ, ਇਹ ਤੋਂ ਆਪਾਂ ਦੂਰ ਨਹੀਂ ਜਾ ਸਕਦੇ। ਆ ਜਿਹੜਾ ਮੈਨੇਜਰ ਨੂੰ ਉਹਨਾਂ ਨੇ ਬਰਖਾਸਤ ਕਰ ਦਿੱਤਾ, ਸਸਪੈਂਡ ਕਰਤਾ, ਇਹ ਤਾਂ ਉਹਦਾ ਜਤਾਨ ਦੇ ਬਲੀ ਦਾ ਬੱਕਰਾ ਵਾ। ਮੈਂ ਇਹ ਸਮਝਦਾ ਇਹ ਜਿਹੜਾ ਕੇਸ ਆ, ਇਹ ਜਿਹੜਾ ਸ਼੍ਰੋਮਣੀ ਕਮੇਟੀ ਦੇ ਜ਼ਿੰਮੇਵਾਰ ਬੰਦੇ ਨੇ ਉਹਨਾਂ ਦੇ ਉੱਤੇ ਰਜਿਸਟਰ ਹੋਣਾ ਚਾਹੀਦਾ ਅਤੇ ਜਿਨ੍ਹਾਂ ਦੇ ਕਬਜ਼ੇ ਥੱਲੇ, ਜਿਨ੍ਹਾਂ ਦੀ ਜੇਬ ਦੇ ਵਿੱਚ ਸ਼੍ਰੋਮਣੀ ਕਮੇਟੀ ਆ, ਬਾਦਲ ਕੇ ਟੱਬਰ ਦੇ ਵਿੱਚ ਬਾਦਲ ਸਾਹਿਬ, ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਸਾਰਾ ਟੱਬਰ ਜਿਹੜੇ ਇਹਨੂੰ ਕੰਟਰੋਲ ਕਰਦੇ ਨੇ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅਹੁਦੇ ਨੇ ਜਿੰਨੇ ਵੀ,
ਸਿੱਖ ਕੋਈ ਸੰਪਰਦਾਵਾਂ ਦੇ ਕੋਈ ਅਹੁਦੇ ਨੇ ਉਹਨਾਂ ਤੋਂ ਤੁਰਤ ਅਸਤੀਫਾ ਮੰਗਣਾ ਚਾਹੀਦਾ ਅਤੇ ਸ੍ਰੀ ਅਕਾਲ ਤਖਤ ਸਾਹਿਬ ਆਣ ਕੇ ਉਹਨਾਂ ਨੂੰ ਮਾਫ਼ੀ ਮੰਗਣੀ ਚਾਹੀਦੀ ਆ, ਇਹ ਮੇਰੀ ਮੰਗ ਆ। ਡਾਕਟਰ ਦਸੋਰਾਂ ਦੀ ਵੀ ਇਹ ਮੰਗ ਆ, ਤਾਂ ਹੋਰ ਜਿੰਨੀ ਸੰਗਤ ਸਾਰੀ ਸਾਡੇ ਨਾਲ ਹੀ ਆ, ਸਾਡੀ ਇਹ ਮੰਗ ਆ। ਅਤੇ ਜੇ ਇਹਨੂੰ ਮੁੜ ਕੇ ਇਹ ਸ਼ਰਾਰਤ ਕੀਤੀ ਕੋਈ ਇਹਨੂੰ ਸ਼ੁਰੂ ਕੀਤਾ ਗਿਆ ਤਾਂ ਅਸੀਂ ਬਿਲਕੁਲ ਨਹੀਂ ਹੋਣ ਦੇਵਾਂਗੇ। ਅਤੇ ਇਹ ਜਿਹੜੀ ਕਾਰਵਾਈ ਆ ਇਹ ਸਖ਼ਤ ਤੋਂ ਸਖ਼ਤ ਕਾਰਵਾਈ ਜਿਹੜੀ ਉਹਨਾਂ ਦੇ ਖਿਲਾਫ਼ ਹੋਣੀ ਚਾਹੀਦੀ। ਨਾ ਮੰਗ ਤਾਂ ਅਸੀਂ ਇਹ ਕਰਦੇ ਹਾਂ ਬਈ ਇਹਨਾਂ ਦੇ ਖਿਲਾਫ਼ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਇਹਨਾਂ ਦੇ ਖਿਲਾਫ਼ ਕੇਸ ਰਜਿਸਟਰ ਹੋਣੇ ਚਾਹੀਦੇ ਆ। ਪਰ ਇਹ ਸਫੀਸ਼ੈਂਟ ਨਹੀਂ ਗਾ, ਅੱਜ ਤੁਹਾਨੂੰ ਪਤਾ ਅਦਾਲਤਾਂ ਦੇ ਵਿੱਚ ਇਹੋ ਜਿਹਾ ਕੇਸਾਂ ਦੇ ਵਿੱਚ ਕੁਛ ਨਹੀਂ ਬਣਦਾ। ਇਹਨਾਂ ਨੂੰ ਅਕਾਲ ਤਖ਼ਤ ਸਾਹਿਬ 'ਤੇ ਇਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ ਅਤੇ ਸਿੱਖੀ 'ਚੋਂ ਇਹਨਾਂ ਨੂੰ ਕੱਢ ਦੇਣਾ ਚਾਹੀਦਾ ਇਹਨਾਂ ਲੋਕਾਂ ਗੰਦਿਆਂ ਨੂੰ। ਉਹਦੇ ਵਿੱਚ ਕਰਮੂ ਵਾਲਾ ਵਾ, ਉਹਦੇ ਵਿੱਚ ਆ ਦੁਭਾਠੀਆ ਵੀ ਆ, ਉਹਦੇ ਆਪਣੇ ਬਾਬਾ ਜਗਤਾਰ ਸਿੰਘ ਦੀ ਵੀ ਆ, ਹੋਰ ਵੀ ਲੋਕ ਨੇ। ਅਤੇ ਇਹ ਰਾਤ ਦੀ ਫੋਟੋ ਆ, ਪਹਿਲਾਂ ਦੀ ਫੋਟੋ ਆਏ ਵੈਸੇ, ਅਤੇ ਜਿਹੜੀ ਦੂਸਰੀ ਫੋਟੋ ਆ ਜਿਹੜੀਆਂ ਉਹ ਕਿੱਥੇ, ਉਹ ਇੱਕ ਹੋਰ ਵੀਡੀਓ ਦੇ ਵਿੱਚ ਆਈ ਹੈ ਜਿਹੜੀ ਰਾਤ ਨੂੰ, ਪਰ ਉਹ ਕਲੀਅਰ ਨਹੀਂ ਗਈ। ਅਸੀਂ ਜਾਵਾਂਗੇ ਜਾ ਕੇ ਕੰਪਲੇਂਟ ਪਾਰਟੀ ਨਾਲ ਫੈਸਲਾ ਕਰਕੇ ਕਰਾਂਗੇ, ਕੰਪਲੇਂਟ ਉਹਨਾਂ ਦੇ ਖਿਲਾਫ਼ ਕਰਾਂਗੇ। ਜੋ ਸਾਡੇ ਇੱਥੇ ਇਹਨਾਂ ਬਾਬਿਆਂ ਨੇ ਰਲ ਕੇ, ਬਾਬੇ ਤਾਂ ਇਹਨਾਂ ਨੂੰ ਕਹਿਣਾ ਨਹੀਂ ਚਾਹੀਦਾ, ਇਹ ਮਸੰਦ ਆ, ਇੱਥੋਂ ਪਹਿਲਾਂ ਤਗੜੇ ਹੋ ਕੇ ਮਸੰਦ ਕੱਢੇ ਸੀ, ਹੁਣ ਇਹ ਦੂਰੀ ਵਾਰੀ ਜਿਹੜਾ ਇਹਨਾਂ ਨੇ ਆਪਣਾ ਆਪ ਮਸੰਦਾਂ ਦਾ ਸਾਨੂੰ ਵਿਖਾਇਆ। ਇਹਨਾਂ ਰਾਤ ਦੇ 12 ਵਜੇ ਇਹ ਕੰਮ ਕੀਤਾ ਵਾ, ਨਾਲ 250 ਬੰਦਾ ਲੈ ਕੇ, ਹੋ ਸਕਦਾ ਇਹਨਾਂ ਪ੍ਰਸ਼ਾਸਨ ਦੀ ਵੀ ਸਪੋਰਟ ਲਈ ਹੋਵੇ, ਪਰ ਇਹਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਮਾੜਾ ਕੰਮ ਕੀਤਾ। ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਬੇਟੇ ਕਵਰਨੋਰ ਨਿਹਾਲ ਸਿੰਘ ਨੇ ਇਹ ਜਿਹੜੀ ਇਹ ਡੇੜੀ ਇਹ ਬਣਵਾਈ ਸੀ। ਇਹ ਸਾਡੀਆਂ ਜਿਹੜੀਆਂ ਸਿੱਖਾਂ ਦੀਆਂ ਰਵਾਇਤਾਂ ਦੇ ਹਿਸਾਬ ਦੇ ਨਾਲ ਸਾਡੇ ਬੁੰਗੇ, ਸਾਡੀਆਂ ਜੋ ਵੀ ਸਾਰੀਆਂ ਸਾਡੀਆਂ ਪੁਰਾਤਨ ਚੀਜ਼ਾਂ, ਇਹਨਾਂ ਨੂੰ ਸਾਂਭਣ ਦੀ ਬਜਾਏ ਇਹਨਾਂ ਦੇ ਇਹ ਇਹਨਾਂ ਚੋਰਾਂ ਨੂੰ ਪੈਸੇ ਲੁੱਟਣ ਦਾ ਕਰਕੇ ਇਹ ਲੁੱਟੀ ਜਾਂਦੇ ਆ, ਇਹ ਗੋਲਕਾਂ ਇਹ ਪੈਸੇ ਲੈਂਦੇ ਆ ਸਾਰਾ ਕੰਮ ਕਰਨ ਦਾ ਕਰਕੇ, ਇਹ ਲਟੇਰਿਆਂ ਨੇ ਇਹ ਇਹਨਾਂ ਨੇ ਨਾਲ ਬਾਦਲਾਂ ਦੇ ਅਕਾਲੀਆਂ ਦੇ ਨਾਲ ਰਲ ਕੇ ਇੰਨਾ ਵੱਡਾ ਘਨੌਣਾ ਕੰਮ ਕੀਤਾ, ਜਿਹੜਾ ਅਸੀਂ ਮਾਸਾ ਵੀ ਇਹਨੂੰ ਜਰ ਨਹੀਂ ਸਕਦੇ ਅਸੀਂ। ਅਤੇ ਅੱਜ ਸਾਡੀ ਡਿਊਟੀ ਇਸੇ ਕਰਕੇ ਇਹ ਲੱਗੀ ਆ, ਅਸੀਂ ਜੇ ਇਹ ਸਾਧ ਨੇ ਮੁੜ ਕੇ ਦੁਬਾਰਾ ਆ ਕੇ ਇੱਥੇ ਆਉਣ ਦੀ ਹਰਕਤ ਕੀਤੀ ਤਾਂ ਅਸੀਂ ਇਹਨੂੰ ਸੁੱਕਾ ਨਹੀਂ ਜਾਣ ਦਿਆਂਗੇ। ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ, ਚਾਹੇ ਸਾਨੂੰ ਇੱਥੇ ਜਿੰਨਾ ਚਿਰ ਮਰਜ਼ੀ ਵੀ ਇੱਥੇ ਮੋਰਚਾ ਲਾਉਣਾ ਪਵੇ। ਇਹ ਜਿਹੜੀ ਐਡੀ ਵੱਡੀ ਇਹਨਾਂ ਨੇ ਗਲਤੀ ਕੀਤੀ ਆ, ਸਿੱਖ ਭਾਵਨਾਵਾਂ ਨੂੰ ਜਿਹੜੀ ਠੇਸ ਪਹੁੰਚਾਈ ਆ, ਉਹਦੀ ਅਸੀਂ ਲਿਖਤੀ ਦਰਖਾਸਤ ਜਿਹੜੀ ਆ ਇਹਨਾਂ 'ਤੇ ਜਿਹੜੀ FIR ਦਰਜ ਕਰਾਉਣ ਵਾਸਤੇ ਇਹ SSP ਤੋਂ ਮਨਜ਼ੂਰੀ ਲੈ ਕੇ ਉਹਨਾਂ ਨਾਲ ਗੱਲ ਕਰਕੇ ਅਤੇ ਸਿਟੀ ਥਾਣੇ ਨੂੰ ਅਸੀਂ ਆਪਣੀ ਦਰਖਾਸਤ ਦਿਆਂਗੇ ਸਰਦਾਰ ਸਿਮਰਜੀਤ ਸਿੰਘ ਮਾਨ ਵੱਲੋਂ। ਇਹਨਾਂ ਨੂੰ ਉੱਦਾਂ ਨਹੀਂ, ਜੇ ਇਹ ਪਰਚਾ ਨਹੀਂ ਕਰਨਗੇ ਤਾਂ ਫਿਰ ਇਹਦਾ ਮਤਲਬ ਵੀ ਸਰਕਾਰ ਜਿਹੜੀ ਆ ਇਹ ਇਹਦੇ ਵਿੱਚ ਰਲੀ ਆ ਇਹ ਜ਼ਿੰਮੇਵਾਰ ਨਾਲ ਇਹ ਸਾਰਾ ਕੁਛ। ਇਹ ਤਾਂ ਵੇਖੋ ਜੀ, SGPC ਨੂੰ ਸਾਰਾ ਪਤਾ, SGPC ਨੂੰ ਸਾਰਾ ਪਤਾ, ਇਹਨਾਂ ਨੂੰ ਨਾ ਪਤਾ ਹੋਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਇਹ ਸਾਰਾ ਕੁਛ ਇਹ ਆਪ ਕਰਦੇ ਆ ਅਤੇ ਕਰਾਉਂਦੇ ਆ। ਇਹਨਾਂ ਦੀ ਸਾਰਿਆਂ ਦੀ ਜਿਹੜੀ ਜਿਸ ਤਰ੍ਹਾਂ ਉਹਨੂੰ ਆਉਂਦੇ ਪਤਾ ਹੀ ਨਹੀਂ ਲੱਗਾ, ਦੂਜਾ ਜਿਹੜਾ ਇੱਥੇ ਮੈਨੇਜਰ ਸੀ ਸੋ ਵੇਖੋ, ਜਦੋਂ ਉਹਨੂੰ ਪਹਿਲਾਂ ਪਤਾ ਸੀ ਉਹਨੂੰ ਹੀ ਇਹ ਗੱਲ ਦੱਸ ਦੇਣੀ ਚਾਹੀਦੀ ਸਿੱਖਾਂ ਨੂੰ ਵੀ ਇੱਥੇ ਆਹ ਕੰਮ ਹੋਣ ਲੱਗਾ ਵਾ ਵੀ ਤੁਸੀਂ ਇਹਨੂੰ ਆ ਕੇ ਸੰਭਾਲੋ, ਪਰ ਉਹਨੇ ਕੋਈ ਇਹ ਖੇਚਲ ਨਹੀਂ ਕੀਤੀ ਇਹ ਦੱਸਣ ਦੀ ਵੀ ਕੌਮ ਨੂੰ ਪਤਾ ਲੱਗ ਜੇ। ਬਾਬੇ ਜਗਤਾਰ ਸਿੰਘ ਨੂੰ ਤਾਂ ਅਸੀਂ ਬਿਲਕੁਲ ਤਾੜਨਾ ਕਰਦੇ ਹਾਂ ਵੀ ਜੋ ਤੂੰ ਕਰਤਾ ਇਹ ਕੰਮ ਇਹ ਬਹੁਤ ਗਲਤ ਕਰਤਾ। ਇਹ ਮੈਂ ਇਹਨਾਂ ਸਾਰੇ ਸਿੱਖ ਭਰਾਵਾਂ ਨੂੰ ਅਤੇ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਇਹ ਜਿਹੜੇ ਸਾਧ ਆ ਇਹ ਗੰਦੇ ਸਾਧ ਆ, ਇਹਨਾਂ ਨੂੰ ਕੋਈ ਗ੍ਰਾਹੀ ਨਾ ਦੇਵੇ। ਆ ਜਿੱਥੇ ਹਾਂਜੀ ਜਿੱਥੇ ਆ ਮੈਂ ਖੜਾ ਜੀ ਇਹਦੇ ਪਿਛਲੇ ਬੰਨੇ, ਇੱਥੇ ਬਾਬਿਆਂ ਨੇ ਆਪਣੀ ਗੋਲਖ ਦਾ ਉੱਤੇ ਲਿਖਿਆ ਸੀ, ਅੱਜ ਉਹਨਾਂ ਨੂੰ ਪਤਾ ਲੱਗ ਗਿਆ, ਰੌਲਾ ਪੈ ਗਿਆ ਅਤੇ ਉਹ ਬੋਰਡ ਆਪਣਾ ਲਾ ਕੇ ਲੈ ਗਿਆ ਇੱਥੇ ਇਸ ਦਰਵਾਜ਼ੇ ਤੇ ਲੱਗਾ ਸੀ। ਇਸ ਮਾਮਲੇ ਤੇ ਸੇਵਾ ਸਿੰਘ ਸੇਖਵਾ ਵੱਲੋਂ ਵੀ ਆਪਣਾ ਪੱਖ ਰੱਖਿਆ ਗਿਆ। ਸੇਵਾ ਸਿੰਘ ਸੇਖਵਾ ਦਾ ਕਹਿਣਾ ਹੈ ਕਿ ਬਾਦਲ ਹੀ ਇਹ ਸਭ ਕੁਝ ਕਰਵਾ ਰਿਹਾ। ਉਹਨਾਂ ਦੇ ਕਿਹਾ ਕਿ ਅਜਿਹੀਆਂ ਹੀ ਮਾੜੀਆਂ ਘਟਨਾਵਾਂ ਦੇ ਕਰਕੇ ਉਹ ਪਾਰਟੀ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਦੇ ਸਨ, ਜਿਸ ਕਰਕੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਹੀ ਬਾਹਰ ਕੱਢ ਦਿੱਤਾ ਗਿਆ। ਸੇਵਾ ਸਿੰਘ ਸੇਖਵਾ ਦਾ ਕਹਿਣਾ ਹੈ ਕਿ ਬਾਦਲ ਦੀ ਪੋਲ ਉਹਨਾਂ ਖੋਲ੍ਹ ਦਿੱਤੀ ਹੈ ਅਤੇ ਕਿਹਾ ਕਿ ਜੋ ਕੁਝ ਵੀ ਹੁੰਦਾ ਉਹ ਸੁਖਵੀਰ ਬਾਦਲ ਤੇ ਕਹਿਣ ਤੇ ਹੀ ਹੁੰਦਾ, ਚਾਹੇ ਫਿਰ ਉਹ ਕੁਝ ਵੀ ਹੋਵੇ। ਨਾਲੇ ਉਹਨਾਂ ਇਸ ਘਟਨਾ ਦੀ ਨਿਖੇਧੀ ਵੀ ਕੀਤੀ। ਵੇਖੋ, ਅਸੀਂ ਜਿਨ੍ਹਾਂ ਤਿੰਨ ਲੋਕਾਂ ਨੂੰ ਪਾਰਟੀ ਨੇ ਪਾਰਟੀ 'ਚੋਂ ਕੱਢ ਕੇ ਲਾਂਭੇ ਕੀਤਾ ਆ, ਇਹਨਾਂ ਹੀ ਗੱਲਾਂ ਕਰਕੇ ਸਾਨੂੰ ਲਾਂਭੇ ਕੀਤਾ ਆ ਕਿ ਜਦੋਂ ਵੀ ਕੋਈ ਇਹੋ ਜਿਹੀਆਂ ਮਾੜੀਆਂ ਘਟਨਾਵਾਂ ਵਾਪਰਦੀਆਂ ਸੀ ਅਸੀਂ ਉਹਨਾਂ ਦੀ ਆਵਾਜ਼ ਬੁਲੰਦ ਕਰਦੇ ਸਾਂ।
ਜਿਵੇਂ ਪਿੱਛੇ ਤੁਸੀਂ ਸਾਰਿਆਂ ਨੇ ਵੇਖਿਆ ਕਿ ਬਰਗਾੜੀ ਕਾਂਡ ਹੋਇਆ, ਬਹਿਬਲ ਕਲਾਂ ਕਾਂਡ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਬਹੁਤ ਵੱਡੀ ਸੱਟ ਵੱਜੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰਾਸ਼ਟਰੀਕਰਨ ਹੋ ਗਿਆ ਔਰ ਅੱਜ ਜੋ ਕੁਝ ਉੱਥੇ ਸੁਖਬੀਰ ਸਿੰਘ ਕਹਿੰਦਾ, ਜਿਹੜਾ ਕਿ ਮੈਂਬਰ ਵੀ ਨਹੀਂ ਸ਼੍ਰੋਮਣੀ ਕਮੇਟੀ ਦਾ, ਉਹੀ ਕੁਛ ਉੱਥੇ ਹੁੰਦਾ, ਹੱਥ ਠੋਕੇ ਪ੍ਰਧਾਨ ਬਣਦੇ ਨੇ ਔਰ ਜੋ ਉਹ ਕਹਿੰਦੇ ਨੇ ਉਹਦੇ ਮੁਤਾਬਕ ਉਹ ਪ੍ਰਧਾਨ ਚੱਲਦੇ ਆ। ਅੱਜ ਜਿਹੜਾ ਬਹੁਤ ਹੀ ਇਤਿਹਾਸਕ ਮੈਂ ਸਮਝਦਾ ਸਿੱਖ ਕੌਮ ਦਾ ਹੈਰੀਟੇਜ ਸੀਗਾ, 300 ਸਾਲ ਪੁਰਾਣੀ ਉਹ ਡਿਊੜੀ ਬਣੀ ਹੋਈ ਆ, ਅਸੀਂ ਇਹ ਕਿਹੜੇ ਪਾਸੇ ਨੂੰ ਜਾ ਰਹੇ ਹਾਂ? ਉਹ ਕੌਮਾਂ ਜਿੰਦਾ ਰਹਿੰਦੀਆਂ ਨੇ ਜਿਹੜੀਆਂ ਆਪਣੀਆਂ ਵਿਰਾਸਤਾਂ ਸਾਂਭ ਕੇ ਰੱਖਦੀਆਂ, ਆਪਣੇ ਹੈਰੀਟੇਜ ਸਾਂਭ ਕੇ ਰੱਖਦੇ ਆ। ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਹੈਰੀਟੇਜ ਮੁਕਾਈ ਜਾ ਰਹੀ ਆ। ਅੱਜ ਦੂਸ਼ਣ ਲਾਇਆ ਜਾ ਰਿਹਾ ਕਿ ਕਿਸੇ ਬਾਬੇ ਨੇ ਉਹ ਡੇੜੀ ਢਾਤੀ ਆ। ਅੱਜ ਬਾਬੇ ਦਾ ਬਿਆਨ ਆਇਆ ਕਿ ਇਹਨਾਂ ਨੇ ਮਥਾ ਪਾਇਆ ਆ ਢਾਉਣ ਦਾ, ਮੈਂ ਤਾਂ ਇਹ ਢਾਈ ਆ। ਇਹ ਸਾਰੀਆਂ ਗੱਲਾਂ ਇਹ ਮਿਲ ਜੁਲ ਕੇ ਕਰ ਰਹੇ ਆ ਅਤੇ ਖਾਲਸਾ ਪੰਥ ਦੇ ਸਿਧਾਂਤ ਦੇ ਖਿਲਾਫ ਨੇ। ਉਹ ਵਿਰਾਸਤ ਸੀ ਕੌਮ ਦੀ, ਉਹ ਢਾਉਣ ਦੀ ਮੈਂ ਨਿਖੇਧੀ ਕਰਦਾ ਔਰ ਜਿਹਨਾਂ ਜਿਹੜੇ ਲੋਕ ਇਹਦੇ ਵਾਸਤੇ ਦੋਸ਼ੀ ਨੇ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਬੇਨਤੀ ਕਰਦਾ ਕਿ ਉਹਨਾਂ ਨੂੰ ਅਕਾਲ ਤਖਤ 'ਤੇ ਤਲਬ ਕੀਤਾ ਜਾਵੇ। ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ ਅਤੇ ਭਾਵੇਂ ਕੋਈ ਬਾਬਾ ਆ ਜਾਂ ਕੋਈ ਵੀ ਆ, ਜਿਹੜਾ ਇਹਦੇ ਵਾਸਤੇ ਦੋਸ਼ੀ ਆ ਉਹਨਾਂ ਨੂੰ ਬੁਲਾ ਕੇ ਜੋ ਸਾਡੀ ਕੌਮੀ ਮਰਿਆਦਾ ਉਹਦੇ ਮੁਤਾਬਕ ਉਹਨੂੰ ਸਜ਼ਾ ਦਿੱਤੀ ਜਾਵੇ। ਤਰਨ ਤਾਰਨ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਊੜੀ ਦੇ ਮਾਮਲੇ ਦੇ ਵਿੱਚ ਚਾਰੇ ਪਾਸੇ ਇਸਦਾ ਵਿਰੋਧ ਹੋ ਰਿਹਾ ਅਤੇ ਸਿੱਖਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ। ਇਸ ਮਾਮਲੇ ਦੇ ਚੱਲਦਿਆਂ ਜਥੇਬੰਦੀਆਂ ਵੱਲੋਂ ਵੀ SGPC ਪ੍ਰਧਾਨ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਸੁਖਵੀਰ ਬਾਦਲ ਅਤੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਨਾਲ ਬਾਬਾ ਜਗਤਾਰ ਸਿੰਘ ਦਾ ਵੀ ਪੁਤਲਾ ਫੂਕਿਆ ਗਿਆ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਸਿੱਖ ਆਗੂਆਂ ਦਾ ਕਹਿਣਾ ਹੈ ਕਿ ਸਿੱਖਾਂ ਦੇ ਪੁਰਾਤਨ ਇਤਿਹਾਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਕਿ ਹਰਗਿਜ਼ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਤੇ ਨਾਲ ਹੀ ਲੱਖਾਂ ਸਿਧਾਣਾ ਵੱਲੋਂ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਗਈ ਹੈ। ਦੇਖੋ ਜੀ, ਸਿੱਖ ਕੌਮ ਦੀ ਨਸਲਕੁਸ਼ੀ ਦੀ ਜਿਹੜੀ ਗੱਲ ਹੈ, ਦੋ ਤਰ੍ਹਾਂ ਦੀ ਨਸਲਕੁਸ਼ੀ ਹੁੰਦੀ ਹੈ। ਇੱਕ ਹੁੰਦੀ ਹੈ ਕਿ ਤੁਹਾਨੂੰ ਸਿੱਧੇ ਮੱਥੇ ਤੁਹਾਨੂੰ ਵੱਢ ਟੁੱਕ ਦਿੱਤਾ ਜਾਂਦਾ, ਤੁਹਾਨੂੰ ਮਾਰ ਦਿੱਤਾ ਜਾਂਦਾ। ਇੱਕ ਹੁੰਦੀ ਹੈ ਜਿਹੜੀ ਹੁਣ ਨੀਤੀ ਅਪਣਾਈ ਜਾ ਰਹੀ ਹੈ, ਇਤਿਹਾਸ ਨੂੰ ਬਰਬਾਦ ਕੀਤਾ ਜਾ ਰਿਹਾ, ਸਾਡੀਆਂ ਜਿਹੜੀਆਂ ਪੁਰਾਤਨ ਇਮਾਰਤਾਂ ਨੇ ਉਹਨਾਂ ਨੂੰ ਢਾਇਆ ਜਾ ਰਿਹਾ, ਸਾਡੇ ਸਾਹਿਤ ਨੂੰ ਬਰਬਾਦ ਕੀਤਾ ਜਾ ਰਿਹਾ। ਜਿਹੜੀ ਉਹ ਖੁਦਕੁਸ਼ੀ ਆ ਨਾ, ਉਹਦੇ ਵਿੱਚੋਂ ਜਿਹੜੇ ਬਚ ਜਾਂਦੇ ਨੇ ਉਹ ਦੁਬਾਰੇ ਉੱਠ ਖੜੇ ਹੁੰਦੇ ਨੇ, ਉਹ ਕੌਮ ਨੂੰ ਵੀ ਖੜਾ ਕਰ ਲੈਂਦੇ। ਜਿਹੜੀ ਇਹ ਨਸਲਕੁਸ਼ੀ ਆ, ਇਹ ਬਹੁਤ ਖਤਰਨਾਕ ਹੈ। ਹੁਣ ਸਾਨੂੰ ਸਾਡੇ ਮੂਲ ਨਾਲੋਂ, ਸਾਡੇ ਇਤਿਹਾਸ ਨਾਲੋਂ ਸਾਨੂੰ ਤੋੜ ਕੇ ਪੱਥਰਾਂ ਨਾਲ ਅਤੇ ਸਿਉਣੇ ਨਾਲ ਜੋੜਿਆ ਜਾ ਰਿਹਾ। ਸਾਡੀ ਜਿਹੜੀ ਆਉਣ ਵਾਲੀਆਂ ਨਸਲਾਂ ਨੇ ਉਹ ਕੀ ਦੇਖਣਗੀਆਂ ਆ ਕੇ ਇੱਥੇ? ਦੁਨੀਆਂ ਦਾ ਇਤਿਹਾਸ ਚੱਕ ਕੇ ਦੇਖ ਲਓ, ਦੁਨੀਆਂ ਦਾ ਦਸ ਹਜ਼ਾਰ ਸਾਲ ਪੁਰਾਣਾ ਇਤਿਹਾਸ ਹੈ, ਉਹਨਾਂ ਨੇ ਹਲੇ ਉਸ ਟਾਈਮ ਦਾ, ਜਿਨ੍ਹਾਂ ਨੂੰ ਕੋਈ ਉਸ ਟਾਈਮ ਦੀ ਕੋਈ ਇੱਟ ਵੀ ਮਿਲੀ ਹੈ ਉਹ ਵੀ ਸਾਂਭੀ ਬੈਠੇ ਹੈ। ਸਾਡਾ ਤਾਂ 500-600 ਸਾਲ ਪੁਰਾਣਾ ਇਤਿਹਾਸ ਹੈ, ਉਹ ਵੀ ਇਹਨਾਂ ਨੇ ਖਤਮ ਕਰਤਾ, ਚਾਹੇ ਉਹ ਚਮਕੌਰ ਦੀ ਕੱਚੀ ਗੜੀ ਦੀ ਗੱਲ ਹੋਵੇ, ਚਾਹੇ ਉਹ ਖਾਲਸੇ ਦਾ ਘਰ ਹੋਵੇ ਅਨੰਦਪੁਰ ਸਾਹਿਬ ਦੀ ਗੱਲ ਹੋਵੇ, ਚਾਹੇ ਉਹ ਸਰਹੰਦ ਦੀ ਦੀਵਾਰ ਹੋਵੇ, ਹਰ ਜਗ੍ਹਾ ਨੇ ਢਾਹ ਕੇ ਉੱਥੇ ਗੁਰਦੁਆਰੇ ਉਸਾਰ ਦਿੱਤੇ ਗਏ। ਆਮ ਤੌਰ 'ਤੇ ਆਪਾਂ ਦੇਖਦੇ ਹਾਂ ਕਿ ਜੇ ਇੱਕ ਕਹਾਣੀ ਨੂੰ ਕਿਸੇ ਕਿਤਾਬ ਦੇ ਵਿੱਚ ਪੜ੍ਹੀਏ ਤਾਂ ਉਹ ਓਨਾ ਪ੍ਰਭਾਵ ਨਹੀਂ ਪਾਉਂਦੀ, ਪਰ ਜੇ ਉਸ ਕਹਾਣੀ ਨੂੰ ਅਸੀਂ ਕਿਸੇ ਨਾਟਕ ਦੇ ਰੂਪ ਦੇ ਵਿੱਚ ਦੇਖਦੇ ਹਾਂ, ਕਿਸੇ ਫਿਲਮ ਦੇ ਰੂਪ 'ਚ ਦੇਖਦੇ ਹਾਂ, ਤਾਂ ਜ਼ਿਆਦਾ ਅਸਰ ਪਾਉਂਦੀ ਹੈ। ਜਿਹੜੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਇਤਿਹਾਸ ਕਿਤਾਬਾਂ 'ਚ ਪੜ੍ਹਨ ਦੀ ਨਾਲ ਜੇ ਉਹ ਇਤਿਹਾਸ ਦੀ ਕੋਈ ਸਾਡੇ ਜਿਹੜੇ ਨਾਮੋ ਨਿਸ਼ਾਨ ਨੇ, ਸਾਡੀਆਂ ਇਮਾਰਤਾਂ ਨੇ, ਦਿਵਾਨ ਟੋਡਰ ਮੱਲ ਦੀ ਹਵੇਲੀ ਦੇਖੋ ਕੀ ਹਾਲਾਤ ਉਹਦੇ ਬਣੇ ਪਏ ਨੇ, ਉੱਧਰ ਨੂੰ ਵੀ ਕੋਈ ਧਿਆਨ ਨਹੀਂ ਹੈਗਾ ਇਹਨਾਂ ਦਾ, ਹੈ ਨਾ। ਸੋ ਇੱਕ ਬਹੁਤ ਵੱਡੀ ਸਾਜਿਸ਼ ਆ ਸਿੱਖ ਕੌਮ ਦੇ ਨਾਲ ਕਿ ਸਾਡੀਆਂ ਸਾਰੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹ ਖਤਮ ਕੀਤੀਆਂ ਜਾ ਰਹੀਆਂ ਨੇ। ਉਧਰ ਇਸ ਤੋਂ ਬਾਅਦ ਸਿੱਖ ਸਦਭਾਵਨਾ ਦਲ ਦੇ ਪ੍ਰਧਾਨ ਭਾਈ ਬਲਦੇਵ ਸਿੰਘ ਬਡਾਲਾ ਵੀ ਤਰਨ ਤਾਰਨ ਵਿਖੇ ਪਹੁੰਚੇ, ਜਿੱਥੇ ਉਹਨਾਂ ਇਸ ਘਟਨਾ ਦੀ ਸਖ਼ਤ ਨਿੰਦਿਆ ਕੀਤੀ। ਉੱਥੇ ਹੀ ਘਟਨਾ ਦਾ ਜਾਇਜ਼ਾ ਲੈਣ ਤੋਂ ਬਾਅਦ ਉਹਨਾਂ ਨੇ ਕਾਰ ਸੇਵਾ ਵਾਲੇ ਬਾਬਾ ਜਗਤਾਰ ਸਿੰਘ ਵੱਲੋਂ ਕੀਤੀ ਗਈ ਇਸ ਹਰਕਤ 'ਤੇ ਆਪਣਾ ਪੱਖ ਰੱਖਿਆ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਵਿਰੁੱਧ ਸਖ਼ਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਅਸੀਂ ਅੱਜ ਗੁਰਦੁਆਰਾ ਤਰਨ ਤਾਰਨ ਸਾਹਿਬ ਸਾਹਮਣੇ ਖੜੇ ਹਾਂ ਮਹਾਰਾਜ ਜੀ ਦੇ ਦਰਬਾਰ ਦੇ, ਔਰ ਆਪ ਜੀਆਂ ਨੂੰ ਆ ਦਰਸ਼ਨ ਕਰਾਉਣ ਲਈ ਵੀ ਆ ਉਹ ਡਿਊੜੀ ਆ ਜਿਹੜੀ ਕਰੀਬਨ 250 ਸਾਲ ਪਹਿਲਾਂ ਸਾਡੇ ਬਜ਼ੁਰਗਾਂ ਨੇ, ਮਿਸਲਾਂ ਨੇ, ਬਾਬਾ ਜੱਸਾ ਸਿੰਘ ਰਾਮਗੜੀਏ, ਕਵਰ ਨੌ ਲਿਹਾਲ ਸਿੰਘ ਵਰਗਿਆਂ ਨੇ ਇਹਦੀ ਸੇਵਾ ਕਰਾਈ, ਪਰਿਕਰਮਾ ਬਣਾਈਆਂ, ਲਾਗੇ ਮੀਨਾਰ ਬਣਾਇਆ। ਅੱਜ ਮਾਰ ਸੇਵਾ ਕਰਨ ਵਾਲੇ ਬਾਬੇ ਸਾਧਾਂ ਦੇ ਰੂਪ ਵਿੱਚ ਬਦਮਾਸ਼ ਜਿਨ੍ਹਾਂ ਨੇ ਰਾਤ ਇੱਥੇ ਹੱਲਾ ਕੀਤਾ ਔਰ ਇਹਨੂੰ ਪੁਰਾਣੀ
ਖਸਤਾ ਹਾਲਤ ਕਹਿ ਕੇ ਢਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਜਿਹੜੇ ਢਾਉਣ ਵਾਲੇ ਆਏ ਸੀ ਰਾਤ ਆਏ ਨੇ, ਜਿਨ੍ਹਾਂ ਦੇ ਕੋਲ ਜੰਗੀ ਪੱਧਰ 'ਤੇ ਹਥਿਆਰ ਨੇ, ਮਰਨ ਮਰਾਉਣ ਵਾਲੇ ਅਤੇ ਬਦਮਾਸ਼ ਬਿਰਤੀ ਦੇ ਲੋਕ ਸਨ। ਇਹ ਨਹੀਂ ਕਿ ਕੋਈ ਨਿਤਨੇਮੀ ਜਾਂ ਕੋਈ ਗੁਰਸਿੱਖ ਸਨ, ਬਹੁ ਗਿਣਤੀ ਉਹ ਲੋਕ ਲਿਆ ਕੇ ਇਵੇਂ ਰਾਤ ਹੱਲਾ ਕੀਤਾ ਗਿਆ ਜਿਵੇਂ ਕੋਈ ਮੁਲਤਾਨ ਦਾ ਕਿਲਾ ਫਤਿਹ ਕਰਨ ਚੱਲੇ। ਸਾਡੀਆਂ ਵਿਰਾਸਤਾਂ ਨੂੰ ਇਹ ਖਸਤਾ ਕਹਿ ਕੇ ਢਾ ਰਹੇ ਨੇ ਅਤੇ ਬਾਬਿਆਂ ਦੀਆਂ ਮੜੀਆਂ ਨੂੰ ਅੰਗੀਠੇ ਕਹਿ ਕਹਿ ਕੇ ਸਾਡੇ ਸਿਰ ਮੜ ਰਹੇ ਨੇ। ਅਸੀਂ ਇਹ ਬਿਲਕੁਲ ਨਹੀਂ ਹੋਣ ਦੇਣਾ। ਅੱਜ ਜਿੱਥੇ ਅਸੀਂ ਇਹਦਾ ਸਾਰਾ ਸਰਵੇਖਣ ਕੀਤਾ, ਵੀਰ ਖਾਲਸਾ ਵੀਰ ਉਹ ਜਿਹੜੇ ਜਥਾ ਸੀ ਰਾਤ ਸਾਰੀ ਇੱਥੇ ਪਹਿਰਾ ਵੀ ਦਿੰਦਾ ਰਿਹਾ ਹੋਰ ਸਿੱਖ ਸੰਗਤਾਂ ਨੂੰ ਨਾਲ ਲੈ ਕੇ, ਸਵੇਰ ਤੋਂ ਇੱਥੇ ਸੰਗਤਾਂ ਆ ਕੇ ਦਰਸ਼ਨ ਕਰ ਰਹੀਆਂ ਵੀ ਕਿੰਨਾ ਨਾ ਨੁਕਸਾਨ ਕੀਤਾ। 250 ਸਾਲ ਪੁਰਾਣੀ ਦਿਓੜੀ ਜਿਹੜੀ ਸੀ ਇਹਨਾਂ ਮਿੰਟਾਂ ਸਕਿੰਟਾਂ ਵਿੱਚ ਉਹਨੂੰ ਮਲੀਆ ਮੇਟ ਕਰਨ ਦੀ ਕੋਸ਼ਿਸ਼ ਕੀਤੀ। ਚੰਗੇ ਸੀ ਸਿੱਖ ਜਿਹੜੇ ਜਾਗ ਗਏ ਮੌਕੇ 'ਤੇ, ਉਹਨਾਂ ਨੇ ਆ ਕੇ ਇੱਥੇ ਰੌਲਾ ਪਾਇਆ ਅਤੇ ਇਹਨਾਂ ਨੂੰ ਰੋਕਣਾ ਪਿਆ। ਬਾਬੇ ਆਪਣਾ ਸਮਾਨ ਲੈ ਕੇ ਅਤੇ ਜਿਹੜੇ ਬਦਮਾਸ਼ ਬਿਰਤੀ ਦੇ ਇਹਨਾਂ ਦੇ ਸੇਵਾਦਾਰ ਬਣੇ ਨੇ ਅਜੇ ਵੀ ਅਰਧ ਗਿਰਧ ਘੁੰਮ ਰਹੇ ਨੇ ਇੱਥੇ। ਅਤੇ ਅਸੀਂ ਸੰਗਤਾਂ ਨੂੰ ਸੁਚੇਤ ਕਰਦੇ ਹਾਂ ਕਿ ਜਿੰਨਾ ਚਿਰ ਇਹ ਸੌਦੇ ਸਾਧਾਂ ਦਾ ਚੇਲਾ ਲੌਂਗੋਵਾਲ ਅਤੇ ਬਾਦਲ ਦਲ ਸ਼੍ਰੋਮਣੀ ਕਮੇਟੀ 'ਚੋਂ ਨਿਕਲਦਾ ਨਹੀਂ, ਉਹਨਾਂ ਚਿਰ ਇਹ ਬਦਮਾਸ਼ ਬਾਬੇ ਵੀ ਤੁਹਾਡੇ ਗੁਰੂ ਘਰਾਂ 'ਚੋਂ ਨਿਕਲਦੇ ਨਹੀਂ। ਇਹਨਾਂ ਨੇ ਕਦੇ ਚਮਕੌਰ ਦੀ ਗੜੀ ਢਾਈ, ਠੰਡਾ ਬੁਰਜ ਤੋੜਿਆ, ਬੇਬੇ ਨਾਨਕੀ ਦਾ ਘਰ ਜਿਹੜਾ ਸੀ ਉਹਦਾ ਢਾਂਚਾ ਬਦਲਿਆ, ਹੋਰ ਕਈ ਸਾਡੀਆਂ ਪੁਰਾਣੀਆਂ ਇਮਾਰਤਾਂ ਜਿਹੜੀਆਂ ਸੀ ਤਹਿਸ ਨਹਿਸ ਕੀਤੀਆਂ, ਜਿਹੜੀਆਂ ਬਚੀਆਂ ਨੇ ਹੁਣ ਇਹ ਕਰ ਰਹੇ ਨੇ। ਦਰਬਾਰ ਸਾਹਿਬ ਬਾਬੇ ਭੂਰੀ ਵਾਲੇ ਲੱਗੇ ਹੋਏ ਨੇ, ਇੱਥੇ ਬਾਬਾ ਜਗਤਾਰ ਸਿੰਘ ਲੱਗੇ ਹੋਏ ਨੇ ਅਤੇ ਸੰਗਤਾਂ ਨੂੰ ਸੁਚੇਤ ਕਰਦੇ ਹਾਂ ਔਰ ਇਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ, ਆਹ ਜਿਹੜੀ ਡਿਓੜੀ ਤੋੜੀ ਗਈ ਆ ਇਹ ਜਿਉਂ ਦੀ ਤਿਉਂ ਬਣਾਈ ਜਾਏ, ਜੇ ਨਹੀਂ ਬਣਦੀ ਤਾਂ ਸੇਵਾ ਸਾਨੂੰ ਦਿੱਤੀ ਜਾਏ। ਆਉਣ ਵਾਲੇ ਸਮੇਂ 'ਚ ਅਗਰ ਇਹਨੂੰ ਠੀਕ ਨਾ ਕੀਤਾ ਤਾਂ ਫਿਰ ਸਾਡੀ ਮਜਬੂਰੀ ਹੋਊਗੀ ਸਿੱਖ ਸੰਗਤਾਂ ਦੇ ਸਹਿਯੋਗ ਨਾਲ। ਅਸੀਂ ਸਿੱਖ ਸਦਭਾਵਨਾ ਦਲ ਵੱਲੋਂ ਹਰ ਹਰਬਾ ਅਤੇ ਹਰ ਹੀਲਾ ਵਰਤ ਕੇ ਇਸ ਡਿਓੜੀ ਨੂੰ ਜਿਉਂ ਦੀ ਤਿਉਂ ਰੱਖਾਂਗੇ, ਕਾਨੂੰਨੀ ਕਾਰਵਾਈ ਵੀ ਕਰਾਂਗੇ ਅਤੇ ਸੰਗਤਾਂ ਦਾ ਸਹਿਯੋਗ ਵੀ ਮੰਗਦੇ। ਸੰਗਤ ਜੀ ਵੱਧ ਤੋਂ ਵੱਧ ਸਹਿਯੋਗ ਦਿਓ ਅਤੇ ਕਾਰ ਸੇਵਾ ਦੇ ਨਾਮ ਹੇਠ ਦੇਣ ਵਾਲੀ ਗਰਾਈ ਇਹ ਕਿਰਪਾ ਕਰਕੇ ਬੰਦ ਕਰ ਦਿਓ। ਇਹਨਾਂ ਲੋਕਾਂ ਨੇ ਤੁਹਾਡੇ ਨਿਆਣੇ ਨਹੀਂ ਪੜ੍ਹਨ ਦੇਣੇ, ਚਾਹੇ ਹੌਸਪੀਟਲ ਬਾਬਿਆਂ ਨੇ ਬਣਾਏ ਅਤੇ ਚਾਹੇ ਇਹ ਅਖੌਤੀ ਜਥੇਦਾਰਾਂ ਦੇ ਕੋਲ ਚਲੇ ਗਏ ਸ਼੍ਰੋਮਣੀ ਕਮੇਟੀ ਕੋਲ, ਉਹਨਾਂ ਵਿੱਚ ਠੇਕੇ 'ਤੇ ਚੜ੍ਹੇ ਹੋਏ ਜੀ, ਨਾ ਤੁਸੀਂ ਦਵਾ ਲੈ ਸਕਦੇ ਹੋ, ਨਾ ਕਮਰਾ ਲੈ ਸਕਦੇ ਹੋ, ਨਾ ਤੁਹਾਡੇ ਸਕੂਲ 'ਚ ਬੱਚੇ ਪੜ੍ਹ ਸਕਦੇ ਨੇ, ਅਤੇ ਜੇ ਸਾਨੂੰ ਮਿਲਣਾ ਹੀ ਕੱਖ ਨਹੀਂ ਤਾਂ ਫਿਰ ਅੱਖਾਂ ਮੀਟੀ ਇਹਨਾਂ ਬਾਬਿਆਂ ਅੱਗੇ ਕਿਉਂ ਮੱਥੇ ਟੇਕੀ ਤੁਰੇ ਜਾਂਦੇ ਹੋ। ਇਸ ਲਈ ਸੁਚੇਤ ਹੋਵੋ। ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦਾ ਜਿਹੜਾ ਹੋਕਾ ਅਸੀਂ ਦਿੰਦੇ ਹਾਂ ਉਹਦਾ ਕਾਰਨ, ਉਹਦਾ ਮਕਸਦ ਇਹੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਨੂੰ ਬਹਾਲ ਕਰਨਾ, ਸਿੱਖੀ ਸਿਧਾਂਤਾਂ ਦੀ ਪਹਿਰੇਦਾਰੀ ਕਰਨੀ, ਸਿੱਖ ਇਤਿਹਾਸ ਸਿੱਖ ਵਿਰਾਸਤਾਂ ਸੰਭਾਲਣੀਆਂ, ਗੁਰੂ ਦੀ ਗੋਲਕ ਗੁਰੂ ਕੇ ਇਹਨਾਂ ਗੋਲਕ ਚੋਰਾਂ ਤੋਂ ਬਚਾ ਕੇ ਰੱਖਣੀ, ਆਉਣ ਵਾਲੀ ਨਸਲ ਨੂੰ IAS IPS PCS ਵਰਗੇ ਸਿਆਣੇ ਵਿਦਵਾਨ ਔਰ ਇਹਨਾਂ ਨੂੰ ਬੱਚਿਆਂ ਨੂੰ ਬਾਬੇ ਬਣਾਉਣਾ ਤਾਂ ਕਿ ਅਖੌਤੀ ਬਾਬਿਆਂ ਤੋਂ ਸਾਡਾ ਖਹਿੜਾ ਛੁੱਟ ਜਾਏ। ਜਿਹੜੇ ਗਰਾਈ ਕਰਨ ਵਾਲੇ ਅਤੇ ਬੋਰੀਆਂ ਲੈ ਕੇ ਦਿਨੇ ਆਉਂਦੇ ਆ, ਨੀਹਾਂ ਵੀ ਤੁਹਾਡੇ ਤੋਂ ਦਿਨੇ ਰਖਾਉਂਦੇ ਨੇ, ਪਰ ਤੁਹਾਡੀਆਂ ਇਮਾਰਤਾਂ ਢਾਉਣ ਲਈ ਰਾਤ ਨੂੰ ਚੋਰਾਂ ਦੀ ਤਰ੍ਹਾਂ ਆਉਂਦੇ ਨੇ ਅਤੇ ਸਵੇਰੇ ਨਾਮੋ ਨਿਸ਼ਾਨ ਕੋਈ ਨਹੀਂ ਰਹਿਣ ਦਿੰਦੇ ਵੀ ਜਿੱਦਾਂ ਰਾਤੀ ਇੱਥੇ ਹੋਇਆ ਕੱਖ ਦੇ। ਹੁਣ ਇਕੱਲੀ ਦਰਸ਼ਨੀ ਡਿਓੜੀ ਹੀ ਕਿਉਂ, ਲਾਗੇ ਮਨਾਰ ਬਣਿਆ ਹੋਇਆ 250 ਸਾਲ ਪੁਰਾਣਾ, ਉਹਨੂੰ ਕੁਛ ਨਹੀਂ ਹੋਇਆ, ਪਰਿਕਰਮਾ ਬਣੀਆਂ। ਇੱਕ ਇੱਥੇ ਆ ਕਮਰਾ ਬਣਿਆ ਹੋਇਆ ਸੀ ਪੁਰਾਣਾ ਜਿਹੜਾ ਉਹਨਾਂ ਨੇ ਤੋੜਿਆ, ਹੋਰ ਇੱਥੇ ਬਹੁਤ ਕੁਝ ਹੈ ਜਿਹਨੂੰ ਕੁਛ ਨਹੀਂ ਹੋਇਆ, ਕੇਵਲ ਦਰਸ਼ਨੀ ਡਿਓੜੀ ਹੀ ਕਿਉਂ। ਅੱਜ ਦਰਸ਼ਨੀ ਡਿਓੜੀ ਤੋੜੀ ਹੈ, ਕੱਲ੍ਹ ਨੂੰ ਇਹ ਹਰਿਮੰਦਰ ਦਰਬਾਰ ਸਾਹਿਬ ਵੱਲੇ ਹੋਣਗੇ, ਪਰਸੋਂ ਨੂੰ ਇਹ ਖਾਲਸਾ ਦੇ ਨਿਸ਼ਾਨ ਜਿਹੜੇ ਸਰਕਾਰੀ ਖਾਲਸਾ, ਸਾਡੀਆਂ ਮਿਸਲਾਂ ਦੀਆਂ ਯਾਦਾਂ ਜਿਹੜੀਆਂ ਨੇ ਮਨਾਰ ਬਣ ਕੇ ਅੱਜ ਉਹ ਇੱਥੇ ਪ੍ਰਕਰਮਾ 'ਚ ਖੜ੍ਹਾ ਹੈ, ਇਹ ਕੱਲ੍ਹ ਨੂੰ ਉਹ ਵੀ ਢਾ ਦੇਣਗੇ ਜੀ, ਉੱਥੇ ਕੁਝ ਹੋਰ ਬਣਾ ਦੇਣਗੇ। ਇਸ ਲਈ ਬੇਨਤੀ ਕਰਦਾ ਹੈ ਸੰਗਤ ਜੀ ਸੁਚੇਤ ਵੀ ਹੋਵੋ, ਸਾਡਾ ਸਾਥ ਵੀ ਦਿਓ। ਜਿੱਥੇ ਗੁਰਦੁਆਰੇ ਬਾਦਲ ਦਲੀਆਂ ਤੋਂ ਛਡਾਉਣੇ ਨੇ, ਉੱਥੇ ਇਹੋ ਜਿਹੇ ਬਦਮਾਸ਼ ਬਾਬੇ ਗੁਰੂ ਘਰਾਂ 'ਚੋਂ ਕੱਢਣੇ ਨੇ ਜਿਨ੍ਹਾਂ ਸਾਡੇ ਸਰਮਾਏ ਨੂੰ ਸੰਨ ਲਾਈ ਹੋਈ ਹੈ। ਸ਼੍ਰੀ ਦਰਬਾਰ ਸਾਹਿਬ ਤਰਨ ਤਾਰਨ ਦੀ ਇਤਿਹਾਸਿਕ ਮੁੱਖ ਦਰਸ਼ਨੀ ਡਿਓੜੀ ਨੂੰ ਢਾਏ ਜਾਣ ਤੋਂ ਬਾਅਦ ਇਹ ਮਾਮਲਾ ਲਗਾਤਾਰ ਗਰਮਾਉਂਦਾ ਹੀ ਜਾ ਰਿਹਾ ਹੈ, ਜਿਸ ਦੇ ਕਾਰਨ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਹੈ ਅਤੇ ਮਾਮਲੇ ਨੂੰ ਗਰਮਾਉਂਦਾ ਦੇਖ
ਬਾਬਾ ਜਗਤਾਰ ਸਿੰਘ ਕਾਰ ਸੇਵਾ ਵਾਲਿਆਂ ਵੱਲੋਂ ਸੰਗਤ ਤੋਂ ਮਾਫ਼ੀ ਮੰਗੀ ਗਈ ਹੈ। ਤਰਨ ਤਾਰਨ 'ਚ ਸ਼੍ਰੀ ਦਰਬਾਰ ਸਾਹਿਬ ਦੀ ਮੁੱਖ ਇਤਿਹਾਸਿਕ ਦਰਸ਼ਨੀ ਡਿਉੜੀ ਨੂੰ ਉਟਾਉਣ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ, ਜਿਸ ਦੇ ਕਾਰਨ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਹੈ। ਇਸ ਮਾਮਲੇ ਨੂੰ ਤੂਲ ਫੜਦਿਆਂ ਦੇਖ ਕਾਰ ਸੇਵਾ ਵਾਲੇ ਬਾਬਾ ਜਗਤਾਰ ਸਿੰਘ ਵੱਲੋਂ ਅਤੇ ਡੇਰੇ ਵੱਲੋਂ ਸੰਗਤਾਂ ਤੋਂ ਮਾਫ਼ੀ ਮੰਗੀ ਗਈ ਹੈ। ਦੱਸ ਦਈਏ ਕਿ ਇਸ ਸੰਬੰਧੀ ਡੇਰੇ ਦੇ ਕੈਸ਼ੀਅਰ ਬਾਬਾ ਹਰਮਿੰਦਰ ਸਿੰਘ ਵੱਲੋਂ ਜਾਰੀ ਕੀਤੇ ਗਏ ਪ੍ਰੈਸ ਨੋਟ 'ਚ ਕਿਹਾ ਗਿਆ ਹੈ ਕਿ ਦੇਸ਼ ਵਿਦੇਸ਼ 'ਚ ਸੰਗਤ ਨੂੰ ਬੇਨਤੀ ਹੈ ਕਿ ਸ਼੍ਰੀ ਦਰਬਾਰ ਸਾਹਿਬ ਤਰਨ ਤਾਰਨ ਦੀ ਦਰਸ਼ਨੀ ਡਿਉੜੀ ਦੀ ਕਾਰ ਸੇਵਾ ਡੇਰਾ ਬਾਬਾ ਜੀਵਨ ਸਿੰਘ ਬਾਬਾ ਜਗਤਾਰ ਸਿੰਘ ਦੇ ਜਥੇਦਾਰਾਂ ਵੱਲੋਂ ਆਰੰਭ ਕੀਤੀ ਗਈ ਸੀ। ਸੰਗਤਾਂ ਨੇ ਇਸ ਬਾਰੇ ਰੋਸ ਕੀਤਾ, ਅਸੀਂ ਡੇਰਾ ਕਾਰ ਸੇਵਾ ਦੀ ਸੰਗਤ ਅਤੇ ਜਥੇਦਾਰ ਸਾਰੀਆਂ ਸੰਗਤਾਂ ਪਾਸੋਂ ਮਾਫ਼ੀ ਮੰਗਦੇ ਹਾਂ ਅਤੇ ਅੱਗੇ ਤੋਂ ਕੋਈ ਵੀ ਪੁਰਾਤਨ ਇਮਾਰਤ ਦੀ ਕਾਰ ਸੇਵਾ ਆਰੰਭ ਕਰਨ ਤੋਂ ਪਹਿਲਾਂ ਸਿੱਖ ਸੰਗਤ ਅਤੇ ਸੰਪਰਦਾਵਾਂ ਨਾਲ ਸਲਾਹ ਮਸ਼ਵਰਾ ਕੀਤਾ ਜਾਵੇਗਾ। ਦੱਸ ਦੇ ਕਿ ਦਰਬਾਰ ਸਾਹਿਬ ਤਰਨ ਤਾਰਨ ਦੀ ਪੁਰਾਤਨ ਦਰਸ਼ਨੀ ਡਿਉੜੀ ਨੂੰ ਕਥਿਤ ਤੌਰ ਤੇ ਕਾਰ ਸੇਵਾ ਵਾਲੇ ਬਾਬਾ ਜਗਤਾਰ ਸਿੰਘ ਵੱਲੋਂ ਢਾਇਆ ਗਿਆ, ਜਿਸ ਦੇ ਕਾਰਨ ਸਿੱਖ ਸੰਗਤਾਂ ਵਿੱਚ ਕਾਫੀ ਰੋਸ ਹੈ ਅਤੇ ਸਿੱਖ ਸੰਗਤਾਂ ਅਤੇ ਸਿੱਖ ਜਥੇਬੰਦੀਆਂ ਵੱਲੋਂ ਪ੍ਰਕਾਸ਼ ਸਿੰਘ ਬਾਦਲ, ਸੁਖਵੀਰ ਬਾਦਲ, ਕੈਪਟਨ ਅਮਰਿੰਦਰ ਸਿੰਘ, SDPC ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਅਤੇ ਬਾਬਾ ਜਗਤਾਰ ਸਿੰਘ ਦਾ ਪੁਤਲਾ ਵੀ ਫੂਕਿਆ ਗਿਆ ਸੀ। ਭਾਵੇਂ ਕਿ ਡੇਰਾ ਕਾਰ ਸੇਵਾ ਵਾਲਿਆਂ ਵੱਲੋਂ ਅਤੇ ਬਾਬਾ ਜਗਤਾਰ ਸਿੰਘ ਵੱਲੋਂ ਸਿੱਖ ਸੰਗਤਾਂ ਤੋਂ ਮਾਫ਼ੀ ਮੰਗ ਲਈ ਗਈ ਹੈ, ਪਰ ਇਹ ਮਾਮਲਾ ਠੰਡਾ ਹੋਣ ਦਾ ਨਾਮ ਨਹੀਂ ਲੈ ਰਿਹਾ। ਉਧਰ ਲੁਧਿਆਣਾ 'ਚ ਵੀ ਇਸ ਮਾਮਲੇ ਨੂੰ ਲੈ ਕੇ SDPC ਦੇ ਪ੍ਰਧਾਨ ਨੂੰ ਘੇਰਿਆ ਜਾ ਰਿਹਾ ਹੈ ਅਤੇ ਉਹਨਾਂ ਦੇ ਅਸਤੀਫੇ ਦੀ ਮੰਗ ਜ਼ੋਰ ਫੜਦੀ ਜਾ ਰਹੀ ਹੈ। ਔਰ ਜਿਹੜਾ ਅੱਜ ਦਾ ਆਪਣਾ ਪ੍ਰੋਗਰਾਮ ਆ ਉਹ ਦਰਸ਼ਨੀ ਡਿਊਟੀ ਜਿਹੜੀ ਤਰਨ ਤਾਰਨ ਸਾਹਿਬ ਇਹਨਾਂ ਨੇ ਕੀ ਕੀਤਾ, SDPC ਦੇ ਪ੍ਰਧਾਨ ਨੇ ਕਾਰ ਸੇਵਾ ਵਾਲਿਆਂ ਨੂੰ ਕਿਹਾ ਕਿ ਤੁਸੀਂ ਜਾ ਕੇ ਉਹਨੂੰ ਜਿਹੜੀ ਉਹ ਦਰਸ਼ਨੀ ਡਿਊਟੀ ਬਣਾਈ ਸੀਗੀ ਉਹ ਮਹਾਰਾਜਾ ਰਣਜੀਤ ਸਿੰਘ ਦੇ ਬੇਟੇ ਉਹਨਾਂ ਨੇ ਬਣਾਈ ਸੀਗੀ, ਉਹ ਪੌੜੇ ਲੈ ਕੇ ਉਹਨਾਂ ਨੇ ਉਹਨੂੰ ਤੋੜਨਾ ਸਟਾਰਟ ਕੀਤਾ। ਉੱਥੇ ਜਦੋਂ ਲੋਕਲ ਜਿਹੜੇ ਸੀਗੇ ਸੰਗਤ ਉਹਨਾਂ ਨੇ ਵਿਰੋਧ ਕੀਤਾ, ਉਹਨਾਂ ਨੇ ਦੋ ਮੁੰਡਿਆਂ ਦੇ ਸੱਟਾਂ ਵੀ ਮਾਰੀਆਂ, ਉਹਨਾਂ ਕੋਲ ਕਿਰਪਾਨਾਂ ਵੀ ਸੀਗੀਆਂ, ਉਹਨਾਂ ਕੋਲ ਬੇਸਬਾਲ ਬੈਟਸ ਵੀ ਸੀਗੇ। ਸੋ ਪਹਿਲੀ ਗੱਲ ਤਾਂ ਕਿ ਜੇ ਆਪਾਂ ਕੋਈ ਪਹਿਲੀ ਗੱਲ ਤਾਂ ਉਹ ਤੋੜਨਾ ਹੀ ਗਲਤ ਹੈ, ਕਿਉਂਕਿ ਬਾਹਰਲੇ ਮੁਲਕਾਂ ਦੇ ਵਿੱਚ ਤਾਂ ਆਪਾਂ 1000 ਸਾਲ ਪੁਰਾਣੀਆਂ ਜਿਹੜੀਆਂ ਇਮਾਰਤਾਂ ਆਪਾਂ ਉਹਨਾਂ ਨੂੰ ਰੱਖਦੇ ਹਾਂ, ਕਰਦੇ ਸੇਵਾ, ਆਪਾਂ ਆਪਣਾ ਰਾਤ ਨੂੰ 12 ਵਜੇ ਨਹੀਂ ਕਰਦੇ। ਔਰ ਜੇ 12 ਵਜੇ ਆ ਕੇ ਕਿਸੇ ਨੇ ਵਿਰੋਧ ਵੀ ਕੀਤਾ ਤਾਂ ਆਪਾਂ, ਹੁਣ ਕੀ ਹੋਇਆ ਕਿ ਉਹ ਜਿਹੜਾ ਸਾਰਾ ਮਾਮਲਾ ਉਹ SDPC ਕਿਉਂਕਿ ਹੁਣ ਇਹਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ, ਕਿਉਂਕਿ ਸਾਰਾ ਕਰੋੜਾਂ ਰੁਪਈਏ ਦਾ ਮਾਮਲਾ ਜੇ ਮੈਨੇਜਰ ਉਹਨਾਂ ਦੇ ਪਾਇਆ ਕਿ ਤੁਸੀਂ ਕਹੋ ਕਿ ਮੈਂ ਇਹਦੀ ਪਰਮਿਸ਼ਨ ਦਿੱਤੀ ਸੀ। ਇਹ ਆਪਾਂ ਨੂੰ ਵੀ ਪਤਾ ਕਿ ਇੱਕ ਮੈਨੇਜਰ ਇੱਦਾਂ ਇੱਦਾਂ ਵੱਡਾ ਫੈਸਲਾ ਜਿਹੜਾ ਹੁੰਦਾ ਉਹ ਨਹੀਂ ਲੈਂਦਾ। ਸੋ ਬੇਸਿਕਲੀ ਦਰਸ਼ਨੀ ਡਿਉੜੀ ਨੂੰ ਢਾਉਣ ਪਿੱਛੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਹੱਥ ਹੈ। ਇਸ ਤੋਂ ਇਲਾਵਾ ਬਲਵਿੰਦਰ ਸਿੰਘ ਬੈਂਸ ਨੇ SDPC ਦੇ ਵੱਡੇ ਇਲਜ਼ਾਮ ਲਗਾਏ ਨੇ, ਆਓ ਸੁਣਦੇ ਹਾਂ ਕੀ ਕਿਹਾ ਬਲਵਿੰਦਰ ਸਿੰਘ ਬੈਂਸ ਨੇ। ਅਸਲ 'ਚ ਮੈਂ ਲੋਕਾਂ ਨਾਲ ਲੜਦੇ ਦੇਖੇ ਹੈ, ਪਰ ਇੱਥੇ ਹੁਣ ਲੜਾਈ ਲੋਕਾਂ ਨਾਲੋਂ ਹਟ ਕੇ ਪਰਮੇਸ਼ਰ ਨਾਲ ਸ਼ੁਰੂ ਹੋ ਗਈ, ਹੁਣ ਪਰਮੇਸ਼ਰ ਦਾ ਘਰ ਢਾਉਣ ਲਈ ਲੜਾਈ ਸ਼ੁਰੂ ਹੋ ਗਈ। ਮੈਂ ਇੱਕ ਬੇਨਤੀ ਕਰਾਂ, ਜਦੋਂ ਕਿਤੇ ਕਾਰ ਸੇਵਾ ਦਾ ਅਸਲ 'ਚ ਡੈਫੀਨੇਸ਼ਨ ਕੀ ਹੈ, ਜਦੋਂ ਕਾਰ ਸੇਵਾ ਸ਼ੁਰੂ ਹੁੰਦੀ ਹੈ ਤਾਂ ਉਸ ਸ਼ਹਿਰ ਦੇ ਲੋਕ ਬਹੁਤ ਚਾਅ ਨਾਲ ਕਾਰ ਸੇਵਾ ਸ਼ੁਰੂ ਕਰਦੇ ਹੈ, ਪਰ ਇੱਥੇ ਕੀ ਹੋਇਆ, ਅੱਧੀ ਰਾਤ ਨੂੰ ਦਰਸ਼ਨੀ ਡਿਉੜੀ ਦੇਖੋ ਕਿੰਨੀ ਸੁੰਦਰ ਇਮਾਰਤ ਹੈ, ਇਹਨੂੰ ਅੱਧੀ ਰਾਤ ਢਾਉਣ ਦੀ ਲੋੜ ਕਿਉਂ ਪਈ, ਕੀ ਲਾਲਚ ਹੈ, ਕਿਉਂ ਇਸ ਦਰਸ਼ਨੀ ਅਤਿ ਸੁੰਦਰ ਬਣੀ ਹੋਈ, ਕਿੰਨੀ ਕਲਾਕਾਰੀ ਨਾਲ ਬਣੀ ਹੋਈ ਹੈ, ਕਿੰਨੀ ਇਹਦੇ 'ਤੇ ਬਰੀਕ ਕਲਾਕਾਰੀ ਕੀਤੀ ਗਈ ਹੈ, ਇਹਨੂੰ ਅੱਧੀ ਰਾਤ ਢਾਉਣ ਦੀ ਲੋੜ ਕਿਉਂ ਪਈ। ਫਿਰ ਦੇਖੋ ਦੋ ਗੱਲਾਂ ਨੇ, ਇੱਕ ਪਾਸੇ ਢਾਉਣ ਵਾਲੇ, ਇੱਕ ਪਾਸੇ ਢਵਾਉਣ ਵਾਲੇ, ਅਤੇ ਨਾਲ ਰਲੇ ਹੋਏ ਅਗਲੇ ਦਿਨ ਮਾਫ਼ੀ ਮੰਗਣ ਵਾਲੇ। ਲਓ ਮੈਂ ਤੁਹਾਨੂੰ ਆਹ ਫੋਟੋ ਦਿਖਾਉਣਾ, ਆਹ ਹੀ ਬੰਦੇ ਹੱਥ 'ਚ ਹਥੌੜੇ ਫੜ ਕੇ ਖੜੇ ਆ, ਆਹ ਗੌਰ ਕਰੇ ਦੇਖੋ। ਮੈਂ ਇੱਕ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਇਹ ਕਾਰ ਸੇਵਾ ਨਹੀਂ, ਅਸਲ ਵਿੱਚ ਬਿਲਡਿੰਗ ਬਣਨੀ ਹੈ, ਮਟੀਰੀਅਲ ਸੰਗਤ ਨੇ ਦੇਣਾ, ਕਾਰ ਸੇਵਾ ਸੰਗਤ ਨੇ ਕਰਨੀ ਹੈ, ਪਰ ਜਿਹੜੇ ਕਿਤਾਬ 'ਚ ਪੈਸੇ ਰੱਖੇ ਆ ਵੀ ਇੰਨੇ ਕਰੋੜ ਰੁਪਈਏ ਬਿਲਡਿੰਗਾਂ ਬਣਾਉਣ ਲਈ ਰੱਖੇ ਆ, ਉਹ ਜਿਹੜੇ ਪੈਸੇ ਹੈ ਉਹ ਕਿਤੇ ਨਾ ਕਿਤੇ ਪਾਏ ਜਾਣੇ ਆ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹਾਂ, ਔਰ ਮੈਂ ਜਦੋਂ ਤੋਂ ਬਣਿਆ ਬਹੁਤ ਸਾਰੇ ਮੈਂਬਰ, ਮੈਂ ਕਹਿੰਦਾ ਜੇ ਮੈਂ ਆਹ ਕਹਿ ਦਿਆਂ ਕਿ ਸਾਰੇ ਹੀ ਮੈਂਬਰ, ਕੋਈ DATA ਨਹੀਂ ਲੈਂਦਾ। ਪਿਛਲੇ ਬਜਟ 'ਚ 5 ਲੱਖ ਰੱਖਿਆ ਸੀ ਪਰ 80-85 ਲੱਖ ਖਰਚਿਆ ਗਿਆ, ਬਈ ਕਿੱਥੇ ਗਿਆ, ਆਪਣੇ ਚਹੇਤੇ ਖੁਸ਼ ਕਰਦੇ।
ਉਹ 523-424 ਗਰੀਬ ਜਿਹੜੇ ਆ ਉਹ ਕੱਢ ਦਿੱਤੇ, ਪਰ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਲਈ ਵੱਡੀਆਂ ਵੱਡੀਆਂ ਪੋਸਟਾਂ, ਇੱਕਦਮ ਤਰੱਕੀਆਂ। ਮੈਂ ਕੁਛ ਕਹਿਣਾ ਚਾਹੁੰਦਾ ਕਿ ਆਹ ਜਿਹੜਾ ਤੇਰ ਮਿਹਰਵਾਦ ਆ ਉਹ ਗੁਰੂ ਦੇ ਘਰ 'ਚ ਨਹੀਂ ਹੋਣਾ ਚਾਹੀਦਾ। ਉਹਨੂੰ ਗੁਰੂ ਦੇ ਸਿਧਾਂਤ ਅਨੁਸਾਰ ਮੈਂ ਲੌਂਗੋਵਾਲ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਲੌਂਗੋਵਾਲ ਸਾਹਿਬ, ਆਹ ਜਿਹੜਾ ਤੁਸੀਂ ਨੇਰੇ 'ਚ ਕਰਨਾ ਚਾਹੁੰਦੇ ਹੋ ਇਹਨੂੰ ਦਿਨੇ ਕਰੋ, ਇਹਨੂੰ ਸਿੱਖ ਸੰਗਤ ਨੂੰ ਨਾਲ ਲੈ ਕੇ ਕਰੋ। ਜੇ ਸੰਗਤ ਸਮਝਦੀ ਹੈ ਕਿ ਬਿਲਡਿੰਗ ਕੰਡਮ ਆ ਤਾਂ ਸੰਗਤ ਕਹੂਗੀ ਜੀ ਡਿੱਗਣ ਵਾਲੀ ਹੈ, ਇਹਨੂੰ ਦੁਬਾਰਾ ਤਾਮੀਰ ਕਰੋ। ਹੁਣ ਇਹਨਾਂ ਨੇ ਜੋ ਕਰ, ਮੈਂ ਤਾਂ ਜੀ ਮੰਗ ਕਰਦਾ ਕਿ ਇਹਦੀ ਚੰਗੇ ਢੰਗ ਨਾਲ ਦੁਬਾਰਾ ਤੋਂ ਜਿੰਨਾ ਪੋਰਸ਼ਨ ਢਾਇਆ ਗਿਆ ਉਹਦੀ ਚੰਗੇ ਢੰਗ ਨਾਲ ਉਹੋ ਜਿਹੀ ਬਣਤਰ ਬਣਾ ਕੇ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਕਾਰ ਸੇਵਾ ਬਹੁਤ ਥੋੜ੍ਹੀਆਂ ਸੰਗਤਾਂ ਜਿਹੜੀਆਂ ਕਾਰ ਸੇਵਾ ਕਰਦੀਆਂ, ਅਤੇ ਸਾਰੇ ਹੀ ਸਿੱਖ ਉਹਨਾਂ ਨੂੰ ਪਰ ਸਹਿਯੋਗ ਜ਼ਰੂਰ ਕਰਦੇ ਆ, ਪਰ ਐਸੀ ਕੀ ਨੌਬਤ ਆ ਗਈ ਕਿ ਉਸੇ ਬਾਬੇ ਤੋਂ ਕਰਾਉਣਾ? ਕੀ ਸ਼੍ਰੋਮਣੀ ਕਮੇਟੀ ਦੇ ਕਹੇ 'ਤੇ ਕੋਈ ਸਿੰਘ ਇਹਨੂੰ ਤਿਆਰ ਨਹੀਂ ਕਰ ਸਕਦਾ, ਕਰ ਸਕਦੇ ਹੈ? ਆਹੀ ਹਾਲਤ ਐਸੀ ਵੀ ਹੈ ਕਿ ਇੱਕ CA ਰੱਖ ਲਿਆ, ਚਾਰਟਰਡ ਅਕਾਊਂਟੈਂਟ ਰੱਖਿਆ, ਉਹ ਪਿਛਲੀ ਤੋਂ ਪਿਛਲੀ ਸਦਨ ਨੇ ਸਾਰੇ ਹਾਊਸ ਨੇ ਉਹਨੂੰ ਬਰਖਾਸਤ ਕਰਤਾ ਵੀ ਇਹਨੂੰ ਨੌਕਰੀ ਤੋਂ ਫਾਰਗ ਕਰ ਦਿਓ। ਹਾਊਸ ਤੋਂ ਵੱਡਾ ਕੋਈ ਹੁੰਦਾ? ਜਦੋਂ ਹਾਊਸ ਤੋਂ ਬਾਹਰ ਆਏ ਆ, ਜੇ ਬੰਦੇ ਆਪਣੇ ਘਰਾਂ 'ਚ ਨਹੀਂ ਸੀ ਪਹੁੰਚੇ ਤਾਂ ਉਹ ਚਾਰਟਰ ਅਕਾਊਂਟ ਸਾਹਿਬ ਬਹਾਲ ਹੋ ਗਏ। ਬਈ ਹਾਊਸ ਨਾਲੋਂ ਵੱਡੀ ਤਾਕਤ ਕਿਹੜੀ ਹੈ ਜਿਹੜੀ ਉਹਨੂੰ ਹਾਊਸ ਸਸਪੈਂਡ ਕਰਦਾ, ਹਾਊਸ ਉਹਨੂੰ ਘਰ ਨੂੰ ਤੋਰਦਾ, ਉਹ ਬਹਾਲ ਹੋ ਜਾਂਦਾ? ਇਹਦਾ ਮਤਲਬ ਕਿਤੇ ਨਾ ਕਿਤੇ ਇੱਕ ਗਰੁੱਪ ਆ ਜਿਹੜਾ ਕਰਦੀ ਸੰਗਤ ਦੇ ਪੈਸਿਆਂ ਨੂੰ ਮਿਸਯੂਜ਼ ਕਰਨਾ ਚਾਹੁੰਦਾ, ਤੇ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਜਾ। ਜੇਕਰ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਦੇ ਜ਼ਿਲ੍ਹਾ ਕੈਥਲ ਦੇ ਵਿੱਚ ਅਤੇ ਪਿੰਡ ਬਦਸੂਈ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਤੇ ਹਿੰਦੂ ਤਬੀ ਭੀੜ ਵੱਲੋਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਵਿਰੋਧ ਦੇ ਵਿੱਚ ਸਿੱਖਾਂ ਤੇ ਹਮਲਾ ਵੀ ਕੀਤਾ ਗਿਆ ਅਤੇ ਇਸ ਹਮਲੇ ਦੇ ਵਿੱਚ ਇੱਕ ਸਿੱਖ ਸ਼ਹੀਦ ਹੋ ਗਿਆ ਅਤੇ ਕਈ ਸਿੰਘ ਜ਼ਖਮੀ ਵੀ ਹੋ ਗਏ, ਜਿਨ੍ਹਾਂ ਨੂੰ ਕਿ ਪਟਿਆਲਾ ਦੇ ਰਜਿੰਦਰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਸ ਘਟਨਾ ਤੋਂ ਬਾਅਦ ਯੂਨਾਈਟਿਡ ਸਿੱਖ ਪਾਰਟੀ ਦੇ ਵਫਦ ਨੇ ਹਰਿਆਣਾ ਦੇ ਜ਼ਖਮੀ ਸਿੱਖਾਂ ਨਾਲ ਰਜਿੰਦਰ ਹਸਪਤਾਲ ਦੇ ਵਿੱਚ ਜਾ ਕੇ ਮੁਲਾਕਾਤ ਕੀਤੀ ਅਤੇ ਉਹਨਾਂ ਦਾ ਹਾਲ ਚਾਲ ਜਾਣਿਆ। ਇਸ ਮੌਕੇ ਯੂਨਾਈਟਿਡ ਸਿੱਖ ਪਾਰਟੀ ਦੇ ਵਫਦ ਵੱਲੋਂ ਪਾਰਟੀ ਪ੍ਰਧਾਨ ਜਸਵਿੰਦਰ ਸਿੰਘ ਰਾਜਪੁਰਾ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਭਾਈ ਜਸਵਿੰਦਰ ਸਿੰਘ ਰਾਜਪੁਰਾ ਦਾ ਕਹਿਣਾ ਹੈ ਕਿ ਭਾਜਪਾ ਜਦੋਂ ਦੀ ਸਰਕਾਰ ਆਈ ਹੈ ਉਦੋਂ ਤੋਂ ਇਹ ਸਭ ਕੁਝ ਹੋ ਰਿਹਾ ਅਤੇ ਘੱਟ ਗਿਣਤੀ ਸਿੱਖਾਂ ਤੇ ਹਮਲੇ ਤੇਜ਼ ਹੋਏ ਨੇ। ਇਸ ਹਮਲੇ ਵਿੱਚ ਵੀ ਉਹਨਾਂ ਨੇ ਸਿਆਸਤ ਦੱਸੀ ਹੈ। ਉਹਨਾਂ ਦਾ ਕਹਿਣਾ ਕਿ ਭਾਜਪਾ ਲੀਡਰਾਂ ਦਾ ਇਸ ਦੇ ਵਿੱਚ ਹੱਥ ਹੈ ਅਤੇ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਨ ਵਾਲਿਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ, ਜਦਕਿ ਸਿੰਘਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕੀਤੇ ਬਿਨਾਂ ਬੇਅਦਬੀ ਹੋਣ ਨਹੀਂ ਦਿੱਤੀ। ਅੱਜ ਅਸੀਂ ਇੱਥੇ ਰਜਿੰਦਰਾ ਹਸਪਤਾਲ 'ਚ ਪਹੁੰਚੇ ਹਾਂ ਪਟਿਆਲਾ ਵਿਖੇ, ਜਿੱਥੇ ਉਹ ਜ਼ਖਮੀ ਸਿੰਘ ਦਾਖਲ ਨੇ ਜਿਨ੍ਹਾਂ ਦੇ ਉੱਤੇ ਕੁਛ ਹਿੰਦੂ ਤਵੀ ਭੀੜ ਵੱਲੋਂ ਗੁਰਦੁਆਰਾ ਸਾਹਿਬ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਅਤੇ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਬਚਾਅ ਲਈ ਉੱਥੇ ਆਪਣੇ ਆਪ ਨੂੰ ਮਤਲਬ ਸੱਟਾਂ ਖਾਈਆਂ ਨੇ, ਇਹਨਾਂ ਦੇ ਜ਼ਖਮ ਬੜੇ ਗੰਭੀਰ ਲੱਗੇ ਨੇ ਅਤੇ ਇੱਕ ਸਿੰਘ ਦੀ ਜਿਹੜੀ ਸ਼ਹਾਦਤ ਵੀ ਹੋ ਗਈ ਹੈ। ਅਤੇ ਜ਼ਖਮੀ ਸਿੰਘਾਂ ਨਾਲ ਮਿਲਣ ਤੋਂ ਬਾਅਦ ਪਤਾ ਲੱਗਿਆ ਕਿ ਉਹਨਾਂ ਨੇ ਜਿੱਥੇ ਗੁਰਦੁਆਰੇ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਉੱਥੇ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈ ਉਹਨੂੰ ਵੀ ਮਤਲਬ ਖੰਡਿਤ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਜਿਸ ਦੇ ਵਜੋਂ ਜਿਹੜੇ ਅੰਦਰ 20 ਸਿੰਘ ਸੀਗੇ ਉਹਨਾਂ ਨੇ ਆਪਣੇ ਜਿਹੜੀ ਜਾਨ ਦੀ ਨਾ ਪਰਵਾਹ ਕਰਦਿਆਂ ਵੱਡੀ ਭੀੜ ਨਾਲ ਲੜਾਈ ਕੀਤੀ, ਮੁਕਾਬਲਾ ਕੀਤਾ। ਅਤੇ ਇੱਕ ਹੋਰ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਇਹ ਭੀੜ ਦੇ ਪਿੱਛੇ, ਇਹ ਫਸਾਦ ਦੇ ਪਿੱਛੇ ਭਾਜਪਾ MP ਦਾ ਜਿਹੜਾ ਨਾਂ ਹੈ ਉਹ ਵੀ ਸਾਹਮਣੇ ਆ ਰਿਹਾ ਹੈ। ਉਧਰ ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਲੈ ਕੇ ਹੋਏ ਸਿੱਖਾਂ ਨਾਲ ਜੋ ਧੱਕਾ ਹੋਇਆ ਸੀ ਉਸ ਦੇ ਵਿੱਚ ਇੱਕ ਸਿੱਖ ਸ਼ਹੀਦ ਹੋ ਗਿਆ ਸੀ, ਜਿਸ ਦੇ ਭੋਗ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਦਿੱਲੀ ਕਮੇਟੀ ਦੇ ਵੱਲੋਂ ਪਰਿਵਾਰ ਦੀ ਮਦਦ ਕੀਤੀ ਗਈ ਹੈ। ਹਰਿਆਣਾ ਦੇ ਕੈਥਲ ਦੇ ਅਧੀਨ ਆਉਂਦੇ ਪਿੰਡ ਬਦਸੂਈ ਵਿਖੇ ਗੁਰਦੁਆਰਾ ਸਾਹਿਬ ਅਤੇ ਮੰਦਿਰ ਦੀ ਜ਼ਮੀਨ ਨੂੰ ਲੈ ਕੇ ਹਿੰਦੂਆਂ ਅਤੇ ਸਿੱਖਾਂ ਦੇ ਵਿਚਕਾਰ ਪੈਦਾ ਹੋਏ ਵਿਵਾਦ ਤੋਂ ਬਾਅਦ ਇੱਕ ਸਿੱਖ ਸ਼ਮਸ਼ੇਰ ਸਿੰਘ ਸ਼ਹੀਦ ਹੋ ਗਿਆ ਸੀ, ਜਦੋਂ ਕਿ ਕਈ ਸਿੱਖ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸੀ, ਜਿਨ੍ਹਾਂ ਦੀ ਮਦਦ ਲਈ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਆਈ ਹੈ। ਸਿੱਖ ਸ਼ਮਸ਼ੇਰ ਸਿੰਘ ਦੇ ਭੋਗ ਦੇ ਮੌਕੇ ਉੱਤੇ ਕਮੇਟੀ ਦੇ ਆਗੂਆਂ ਵੱਲੋਂ ਇਸ ਘਟਨਾ ਦੀ ਆਲੋਚਨਾ ਕੀਤੀ ਗਈ। ਉੱਥੇ ਹੀ ਸ਼੍ਰੋਮਣੀ ਕਮੇਟੀ ਵੱਲੋਂ ਸ਼ਹੀਦ ਨੂੰ 2 ਲੱਖ ਰੁਪਏ ਅਤੇ ਦਿੱਲੀ ਕਮੇਟੀ ਦੇ ਵੱਲੋਂ 1 ਲੱਖ ਰੁਪਏ ਦੀ ਮਦਦ ਕੀਤੀ ਗਈ, ਜਦੋਂ ਕਿ ਸ਼੍ਰੋਮਣੀ ਕਮੇਟੀ ਵੱਲੋਂ ਜ਼ਖਮੀਆਂ ਨੂੰ 25-25 ਹਜ਼ਾਰ ਰੁਪਏ ਅਤੇ ਦਿੱਲੀ ਕਮੇਟੀ ਵੱਲੋਂ 10-10 ਹਜ਼ਾਰ ਰੁਪਏ ਮਦਦ ਵਜੋਂ ਦਿੱਤੇ ਗਏ। ਆਏ ਦਿਨ ਵਾਪਰ ਰਹੀਆਂ ਹੈ ਘਟਨਾਵਾਂ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੀਆਂ ਨੇ। ਇੱਕ ਪਾਸੇ ਤਾਂ ਸਿੱਖ ਧਰਮ ਦੀ ਰੱਖਿਆ ਦੇ ਲਈ ਸਿੱਖਾਂ ਵੱਲੋਂ ਆਪਣੀ ਜਾਨ ਗੁਵਾਈ ਜਾ ਰਹੀ ਹੈ,
ਅਤੇ ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਹੀ ਉਹ ਸਿੱਖ ਧਰਮ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਨੇ। ਉੱਧਰ ਦੂਜੇ ਪਾਸੇ ਧਰਮ ਦਾ ਇਸਤੇਮਾਲ ਸਿਆਸਤ ਦੇ ਲਈ ਕੀਤਾ ਜਾ ਰਿਹਾ, ਜੋ ਕਿ ਸਰਾਸਰ ਗਲਤ ਹੈ। ਇੱਕ ਪਾਸੇ ਤਾਂ ਹਾਲੇ ਤੱਕ ਬੇਅਦਬੀਆਂ ਅਤੇ ਗੋਲੀ ਕਾਂਡ ਦਾ ਇਹ ਇਨਸਾਫ ਨਹੀਂ ਮਿਲਿਆ ਅਤੇ ਇਨਸਾਫ ਲਈ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਪਰ ਫਿਰ ਵੀ ਅਜਿਹੀਆਂ ਘਟਨਾਵਾਂ ਵਾਪਰਨੀਆਂ ਵੱਡੀ ਚਿੰਤਾ ਦਾ ਵਿਸ਼ਾ ਨੇ। ਸੋ ਲੋੜ ਹੈ ਅਜਿਹੀਆਂ ਘਟਨਾਵਾਂ 'ਤੇ ਪੂਰੀ ਤਰ੍ਹਾਂ ਠੱਲ ਪਾਉਣ ਦੀ ਅਤੇ ਸਾਰੀ ਕੌਮ ਨੂੰ ਅਜਿਹੀ ਸੋਚ ਰੱਖਣ ਵਾਲੇ ਅਤੇ ਅਜਿਹੇ ਮਨਸੂਬੇ ਰੱਖਣ ਵਾਲਿਆਂ ਦੇ ਖਿਲਾਫ਼ ਇੱਕਜੁੱਟ ਹੋ ਕੇ ਆਵਾਜ਼ ਬੁਲੰਦ ਕਰਨ ਦੀ, ਤਾਂ ਜੋ ਭਵਿੱਖ ਦੇ ਵਿੱਚ ਕੋਈ ਵੀ ਅਜਿਹਾ ਨਾ ਕਰਨ ਵਾਲੇ ਸੋਚੇ ਅਤੇ ਨਾ ਹੀ ਕੋਈ ਅਜਿਹੀ ਘਟਨਾ ਵਾਪਰੇ ਅਤੇ ਅਜਿਹਾ ਕਰਨ ਵਾਲਿਆਂ 'ਤੇ ਸਖ਼ਤ ਤੋਂ ਸਖ਼ਤ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਜੋ ਕੋਈ ਵੀ ਅਜਿਹਾ ਕਰਨ ਦੀ ਸੋਚ ਵੀ ਨਾ ਸਕੇ। ਸਾਡੇ ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਪ੍ਰੋਗਰਾਮ ਦੇ ਨਾਲ। ਤਾਂ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।